देख लो। हेलो हाय गाइस, मैं हां तुम्हारी अपनी पम्मी, किसे दी आंटी, किसे दी मम्मी, किसे लिए फिक्की, किसे लिए यम्मी। सो दोस्तों, पंजाबी टेस्ट नाल जुड़े हो तो मैं जस्सी बड़ैच, तो अज्ज असीं बहुत खूबसूरत जी फिल्म के प्रीमियर शो से मौजूद हाँ जी। फिल्म का नाम है एनी हाओ मिट्टी पाओ। बहुत कमाल का फिल्म का नाम है, तो असं यह तो नहीं कहेंगे एनी हाओ मिट्टी पाओ, तो असं कहेंगे फिल्म में वेखन के लिए आओ तो दोबारा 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 तुम आओ, क्योंकि फिल्म बहुत कमाल की है, ट्रेलर तो पता लगता। तो असं हुण फिल्म वेखन चले हैं, तो फिल्म की स्टारकास्ट नाल भी गलबात करांगे, तो उन्होंने कितनी एक्साइटमेंट है, क्योंकि सानू ट्रेलर वेखण तों बाद सानू तां बहुत एक्साइटमेंट है, तो फिल्म की स्टारकास्ट नूं कितनी एक्साइटमेंट है, किहड़े किहड़े सेलिब्रिटी पहुँच रहे हैं इत्थे, आपां उन्हां नाल भी गलबात करांगे। बने रहो, बहुत खूबसूरत नज़ारा तुहानूं आपां विखावांगे, आओ मेरे नाल। आ गए जी। मेहरबानी। हाँ जी, मैं पहला भी बोल के चुकी हां कि मैनू, मैं यही कहा जो करमजीत जी किसी भी गैटअप चाहते थे, मैंने छेती पहचान नहीं सी आते, मैं वो कहती हूँ मोए गोल इदा देख जाना। फिर असी दोनों ने हर गैटअप एक पिक करवाई है, मैं क्या मैं पूरा रिकॉर्ड रखना अपने को। मैं ये भी लगता है कि जड़िया लेडीज अपने आप को कहदिया कमाउंदिया ना, हुण जब फिल्म देखणगे ओह लगणगे भी लै यार साड़ी तो फटी बहुत सी, सोहणे बहुत लगे, बहुत प्यारा लगे। थैंक यू जी, थैंक यू। ऐसा ही प्यारा दो मतावां दा प्यार है जी। थैंक यू सो मच। हाँ जी, हाँ जी बोलो। इन्ना तो भी बुला लिया कुछ है। जे असी गर्दन टर्न करदे आं, कहिंदे ने सामने देखो। देखो जी, बड़ी प्यारी फिल्म है एनी हाओ मिट्टी पाओ, जिहदे च मेरे 6 किरदार ने, हरीश वर्मा जी नाल ने, ਇਹ ਮਾਤਾ ਜੀ ਨਾਲ ਨੇ, ਇਹ ਮਾਤਾ ਜੀ ਕੋਲੇ ਡੇਟਾਂ ਨਹੀਂ ਸੀਗੀਆਂ ਉਦੋਂ, ਮੇਰਾ ਖਿਆਲ ਇਹ ਵੀ ਨਹੀਂ ਹੈ ਨਾਲ ਹੁੰਦੇ, ਅਤੇ ਬੀ ਐਨ ਸ਼ਰਮਾ ਜੀ, ਬੇਬੇ ਨਿਰਮਲ ਰਿਸ਼ੀ ਜੀ, ਅਮੈਰਾ ਦਸਤੂਰ, ਗਾਧੂ ਜੀ, ਅਤੇ ਸਾਰੇ ਬੜੇ ਵਧੀਆ ਕਲਾਕਾਰ ਨੇ। ਹਾਂਜੀ, ਅਤੇ ਦੋ ਪਾਕਿਸਤਾਨ ਤੋਂ ਨੇ, ਅਕਰਮ ਉਦਾਸ ਜੀ ਅਤੇ ਵਿੱਕੀ ਕੌਡੂ ਜੀ। ਬੜੀ ਪਿਆਰੀ ਫਿਲਮ ਹੈ ਜੀ, ਔਰ ਸਾਰੇ ਜਣੇ ਜ਼ਰੂਰ ਦੇਖਿਓ ਅਤੇ ਸਪੋਰਟ ਵੀ ਕਰਿਓ। ਥੈਂਕ ਯੂ। ਹਾਂਜੀ, हेलो हाय गाइस, मैं हां तुहाडी अपनी पम्मी, किसे दी आंटी, किसे दी मम्मी, किसे लिए फिक्की, किसे लिए यम्मी। कोई कितना लगी बहुत घंट, बहुत घंट, बहुत कॉमेडी, सारा कुछ नवा सी फिल्म दे विच, बहुत कमाल। बस हुण असीं ते दर्शकां दे अगे फिल्म बना के ले आंदी, हुण ते दर्शकां नहीं कहना सी ते की कहना जी। करमजीत भाई ने बहुत सोहना करैक्टर किया जी, 6 किरदार निभाए उन्होंने इस फिल्म दे विच, और तुहानू बहुत वधिया करैक्टर वेखण नू मिलणगे, 6 दे 6 किरदार जिहड़े आ बिल्कुल डिफरेंट किरदार, और बहुत औखा सीगा। पहली बार इस एक फिल्म है पंजाबी इह जिहदे विच प्रोस्थैटिक मेकअप यूज़ किया गया, करमजीत भाई का जिहड़ा इह करैक्टर है जिहड़ा बजुर्ग वाला करैक्टर है फिल्म च, उहदे विच नक एक्सट्रा लाया गया उन्हां दे, जिहड़ा लेडी वाला करैक्टर किया उन्होंने पम्मी वाला, उहदे विच गल्लां नक ते ठोडी वक्री लाई गई है, सो इस करके मतलब ये फिल्म पहली फिल्म है जिस प्रोस्थैटिक मेकअप वरत्या गया। हाँ जी, बहुत वधिया जी, वो मतलब 47 च एक लीक वज गई तो उन्होंने वखरा कहन लग गए, पर मैनू लगता कि जदों उन्होंने मिलीदा उन्होंने बैठीदा आ तो लगता नहीं भी कितने वखरे, ए लगता भी साढ़े नाल दे ही आ, बस जिदा आप कह लें कि साडे भैण भरा वलैत चले गए, इदा लगता भी वो वलैत गए तो सानू मिले आ, पर बहुत वधिया उन्हां दा बहुत वड्डा योगदान आ पंजाबी सिनेमे नू दुबारा रीबिल्ड करन वास्ते, खड़ा करन वास्ते, क्योंकि 10.5 करोड़ ऑडियंस लीग दे उस पासे बैठी है,
जिन्हां दे आउण करके साडी ऑडियंस ऑलमोस्ट 14 करोड़ हो गई है पंजाबी ऑडियंस, सो उन्हां दा बहुत वड्डा योगदान है इस फिल्म दे विच। हाँ जी मैम सत श्री अकाल जी। नवी हीरोइन जी हमारा दस्तूर बहुत वधिया एक्सपीरियंस रहा उन्हां दे नाल, लग्या ही नहीं कि वह मतलब बॉम्बे तो उन्हें ए लग्या भी पंजाब तो ही है, इतों की कुड़ी है, और मैं लगता कि अगे अगे होर नवी कुड़ियों की लड़ पैनी है जिस हिसाब न फिल्मों का फ्लो है, सो एक नवी हीरोइन मिली है पंजाबी सिनेमे। बाकी मैडम आ गए ने, मैं लगता मैडम को पूछो तुम सवाल उन्होंने। हाँ जी सत श्रीकाल सारे, सत श्रीकाल, बहुत वधिया लगा और तुम भी इंजॉय करोगे। करमजीत के 6 करैक्टर ने और 6 इन्ना क खूबसूरत लग रहा कि जो साडे वर्गे फीमेल किरदार च आ जाता है तो वह उस तरीके ही लग रहा भी साढ़े तो जज ही नहीं हो रहा। जो भी कोई गैटअप लैके आ रहे थे तो हर गैटअप बड़े सोहने तो पहचाने नहीं जाते, पर यह तो थोड़ा पता नो डाउट के वह कमाल के एक्टर है, कोई जवाब नहीं आता। मैनू तो ना ही बहुत प्यारा लग्या है ना, एनी हाउ मिट्टी पाओ। आम जो साड़ी उम्र के लोग से ना, कोई भी गल हो जाती जे किसी वालों वधीकी तो वधिया पॉइंट यह हुंदा सी कि जे छड़ दो हुण इस गल नूं, मतलब किसी बंदे नाल बहस जो करते हो जां तुसीं हसदे खेड़दे हो, हसदे खेड़दे भी मामा कह जांदे सी सीपा भी चल छड़ हुण मिट्टी पा, है ना। तो एक वधिया नां नूं लै के सारे दिग्गज आर्टिस्ट ने, करमीत अनमोल, बी एन शर्मा, सीमा जी ने कम कराया, प्रकाश गादू, तो जनजोत, किसी जान पछाण का महताज नहीं, जिन्होंने पहला वधिया फिल्मा कीतियां ने, आपां वधिया सुपरहिट फिल्मा दित्तियां ने। सानू प्राउड हुंदा है कि जो साडी यंग जनरेशन दे जिहड़े इह डायरैक्टर ने कम करते हैं। मेरे वालों प्रोड्यूसर जी नूं बहुत बहुत मुबारकबाद कि सानू एक होर कमेडी फिल्म लैके जिहदे च असीं बहुत इंजॉय करांगे। तो मैनूं पता लग्गा, सीमा ने भी दस्सिया सी कि करमजीत दे बहुत सारे करैक्टर ने, मज़ा आता है जो एक आर्टिस्ट वक् वक् तरह के करैक्टर निभाता है, वो जी एक्टिंग और निखर के आती है। सो आप देखते हैं फिल्म हूँ आप एनी हाउ मिट्टी पाओ। बिल्कुल जी, देखो जस गरेवाल जी की स्टोरी, जिन्हां नूं तुसीं हमेशा बहुत प्यार दिता है, बाजरे का सिट्टा, बंबू काट, दाणा पानी, तो रब का रेडियो 1-2, बहुत सारिया फिल्मों ने जड़िया कि सबनों याद है। तो फिर जनजोत नूं भी कोई नहीं भूलिया कि चल मेरा पुत 1-2-3 हूँ भी वह कॉमेडी फिल्म लैके आए हैं। तो दूजी गल भी होंगी है कि हर एक दी लाइफ दे विच बहुत सारिया टेंशन होंदिया ने, ते जदों कोई टेंशन हो जाती है तो आप टेंशन दे नाल अगे सफ़र तय नहीं कर सकते, तो किसी ना किसी मुकाम पर आके सानू यह कहना पैंदा है भी चल एनी हाउ मिट्टी पाओ। तो असं भी दर्शकों को यही कहांगे कि घर दीयां टेंशनां नूं कह के आओ, एनी हाउ मिट्टी पाओ, 6 तरीक नूं थिएटर च जाओ, हस के आओ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ, ਮੈਂ ਉੱਡ ਕੇ ਆਇਆ, ਮੈਂ ਇੰਨਾ ਐਕਸਾਈਟਿਡ ਹਾਂ। ਅਤੇ ਉਮੀਦ ਕਰਦਾ ਹਾਂ ਕਿ ਸਾਰਿਆਂ ਨੂੰ ਸਾਡੀ ਮਿਹਨਤ ਪਸੰਦ ਆਊਗੀ, ਅਸੀਂ ਬਹੁਤ ਮਿਹਨਤ ਕਰਕੇ ਫਿਲਮ ਬਣਾਈ ਆ ਅਤੇ ਚਾਹੁੰਦੇ ਹਾਂ ਕਿ ਅਸੀਂ ਜੋ ਅਸੀਂ ਕੀਤਾ ਫਿਲਮ ਦੇ ਵਿੱਚ ਉਹ ਸਾਰਿਆਂ ਨੂੰ ਐਂਟਰਟੇਨ ਕਰੇ, ਸਾਰਿਆਂ ਨੂੰ ਪਸੰਦ ਆਵੇ, ਐਸੇ ਉਮੀਦ ਨਾਲ ਅਸੀਂ ਆਪ ਫਿਲਮ ਦੇਖਣ ਜਾਵਾਂਗੇ। ਪਹਿਲੀ ਵਾਰੀ ਦੇਖਣੀ ਅਸੀਂ ਵੀ ਕੰਪਲੀਟ ਫਿਲਮ, ਸੋ ਬਹੁਤ ਐਕਸਾਈਟਿਡ ਹਾਂ, ਬਹੁਤ ਐਕਸਾਈਟਿਡ, ਨਰਵਸ ਵੀ ਹਾਂ ਨਾ, ਮੈਂ ਤਾਂ ਬਹੁਤ ਨਰਵਸ ਹਾਂ। ਹਾਂਜੀ, ਥੈਂਕ ਯੂ ਸੋ ਮੱਚ, ਬਹੁਤ ਚਾਅ ਚੜਿਆ ਹੋਇਆ ਜੀ ਫਿਲਮ ਦਾ। ਜਸ ਭਾਈ ਦਾ ਕੰਮ ਵੇਖਣ ਲਈ ਹਰ ਵਾਰੀ ਦਿਲ ਕਰਦਾ, ਜਨਜੋਤ ਭਾਈ ਨੇ ਬਹੁਤ ਜ਼ਿਆਦਾ ਸੁਪਰਹਿਟ ਫਿਲਮਾਂ ਦਿੱਤੀਆਂ ਹੋਈਆਂ ਨੇ, ਅਤੇ ਮਿਊਜ਼ਿਕ ਟੀਮ ਬਹੁਤ ਜ਼ਬਰਦਸਤ ਹੈ ਜੀ, ਸਟਾਰ ਕਾਸਟ ਬਹੁਤ ਜ਼ਬਰਦਸਤ ਹੈ ਜੀ, ਪੰਜਾਬ ਦਾ ਅਤੇ ਬਾਲੀਵੁੱਡ ਦਾ ਤੜਕਾ ਹੈ, ਉੱਧਰੋਂ ਪਾਕਿਸਤਾਨ ਵਾਲੇ ਆਪਣੇ ਭਰਾ ਦੇ ਨਾਲ, ਅਤੇ ਮੈਨੂੰ ਪੂਰੀ ਉਮੀਦ ਹੈ ਜੀ ਬਹੁਤ ਹਾਸੇ ਦਾ ਪਟਾਰਾ ਹੋਊਗਾ ਜੀ, ਬਹੁਤ ਦਿਲ ਲਾਊਗੀ ਫਿਲਮ, ਬਹੁਤ ਬਹੁਤ ਜ਼ਿਆਦਾ ਉਮੀਦਾਂ ਨੇ ਜੀ ਫਿਲਮ ਤੋਂ। ਉਹ 8-9 ਵੀ ਕਰ ਸਕਦੇ ਨੇ ਜੀ, ਉਹਦੇ ਟੀਮ ਇੰਨੀ ਜ਼ਬਰਦਸਤ ਆ, ਰਾਈਟਿੰਗ ਟੀਮ, ਡਾਇਰੈਕਸ਼ਨ ਟੀਮ ਇੰਨੀ ਜ਼ਬਰਦਸਤ ਆ, ਤੋ ਕਲਾਕਾਰ ਐਡੇ ਐਕਸਪੀਰੀਅੰਸ ਐਂਡ ਜ਼ਬਰਦਸਤ ਹੋਣਗੇ, ਅਤੇ ਆਈ ਥਿੰਕ 6 ਕਰੈਕਟਰ ਉਹਨਾਂ ਲਈ ਕੋਈ ਔਖੀ ਕੰਮ ਨਹੀਂ, ਕੋਈ ਔਖੀ ਗੱਲ ਨਹੀਂ ਹੈਗੀ। ਹਾਂ, ਉਹਨਾਂ ਨੂੰ ਮੋਸਟ ਵੈਲਕਮ ਟੂ ਪੰਜਾਬੀ ਸਿਨੇਮਾ, ਆਈ ਹੋਪ ਸ਼ੀ ਲਵਸ ਇਟ ਹੇਅਰ, ਅਤੇ ਆਲ ਦਾ ਵੈਰੀ ਬੈਸਟ ਵਿਸ਼ਿਜ ਫਰੋਮ ਇੰਟਾਇਰ ਪੰਜਾਬ ਸਿਨੇਮਾ ਸਾਈਡ, ਅਤੇ ਬਹੁਤ ਬਹੁਤ ਸ਼ੁਭਕਾਮਨਾਵਾਂ, ਅਤੇ ਉਹਨਾਂ ਦਾ ਬਹੁਤ ਸੋਹਣਾ ਕੰਮ ਹੈ, ਉਹ ਬਹੁਤ ਸੋਹਣੇ ਦਿਖਦੇ ਨੇ, ਅਤੇ ਆਈ ਹੋਪ ਉਹਨਾਂ ਨੂੰ ਬਹੁਤ ਵਾਰਮ ਵੈਲਕਮ ਮਿਲਦਾ ਇੰਡਸਟਰੀ ਤੋਂ। ਬਾਕੀ ਸਾਰੇ ਜ਼ਬਰਦਸਤ ਨੇ ਜੀ, ਇੱਕ ਤੋਂ ਵੱਧ ਕੇ ਇੱਕ ਬੀ ਐਨ ਸ਼ਰਮਾ ਜੀ, ਐਜ਼ ਆਲਵੇਜ਼ ਕਰਮਜੀਤ ਅਨਮੋਲ ਭਾਅ ਜੀ, ਇਹਨਾਂ ਦੀ ਕੋਈ ਰੀਸ ਨਹੀਂ ਜੀ, ਇਹਨਾਂ ਦਾ ਕੋਈ ਤੋੜ ਨਹੀਂ, ਵੈਨ ਇਟ ਕਮਸ ਟੂ ਕਾਮੇਡੀ, ਵੈਨ ਇਟ ਕਮਸ ਟੂ ਐਨੀ ਕਾਇੰਡ ਆਫ ਜਾਨਰਾ, ਅਤੇ ਆਲ ਦਾ ਬੈਸਟ, ਸਾਰੀ ਟੀਮ ਨੂੰ ਆਲ ਦਾ ਬੈਸਟ ਕਹਿੰਦੇ।
ਅਸੀਂ 2024 ਚ ਲੈ ਕੇ ਆਵਾਂਗੇ ਜੂਨੀਅਰ ਸੈਕਿੰਡ ਕਰਾਂਗੇ ਜੀ। ਹਾਂਜੀ ਆਓ ਮਿੱਟੀ ਪਾਓ ਸਾਡੀ ਬਹੁਤ ਪਿਆਰੀ ਫਿਲਮ ਹੈਗੀ ਹੈ, ਦਿਲ ਦੇ ਬੜੇ ਕਰੀਬ ਹੈ। ਇਹਦੇ 'ਚ ਮੇਰੇ 2 ਗੀਤ ਨੇ ਅਤੇ ਅਸੀਂ ਸਾਰਿਆਂ ਨੂੰ ਸੁਣਾਉਂਦੇ ਜਾ ਰਹੇ ਹਾਂ ਜਦ ਦੇ ਰਿਲੀਜ਼ ਹੋਏ ਆ 2 ਹਫ਼ਤੇ ਤੋਂ। ਬਹੁਤ ਪਿਆਰਾ ਰਿਸਪੋਂਸ ਹੈ ਅਤੇ ਅੱਜ ਸਾਡਾ ਫਾਈਨਲ ਜਿੱਦਾਂ ਹੁੰਦਾ ਨਾ ਲਾਸਟ ਡੇ ਹੈ, ਕੱਲ੍ਹ ਰਿਜ਼ਲਟ ਆਉਣਾ ਪੂਰੀ ਮਿਹਨਤ ਦਾ। ਸੋ ਬਹੁਤ ਐਕਸਾਈਟਮੈਂਟ ਹੈ, ਪਲੀਜ਼ ਸਾਰੇ ਜ਼ਰੂਰ ਪਹੁੰਚਿਓ ਫਿਲਮ ਦੇਖਣ ਅਤੇ ਸਾਨੂੰ ਬਹੁਤ ਪਿਆਰ ਦਿਓ। ਸੋ ਜੋਤਿਕਾ ਜਸਟ ਹੀ ਕਹਿੰਦਾ ਨੇ ਕਿ ਜੋਤਿਕਾ ਮੇਰੀ ਫੇਵਰਟ ਸੀਗੀ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਇਸ ਕਰਕੇ ਅਪਰੋਚ ਕੀਤੀ ਸੀ ਜੋਤਿਕਾ ਨੂੰ। ਹਾਂਜੀ ਸੋ ਜਸ ਗਰੇਵਾਲ ਸਰ ਜੋ ਹੈਗੇ ਨੇ ਨਾ ਉਹ ਖੁਦ ਹੀ ਬੜੇ ਪਿਆਰੇ ਸ਼ਖਸ ਨੇ ਅਤੇ ਬੜੇ ਹੀ ਟੈਲੈਂਟਡ ਨੇ, ਮਤਲਬ ਗੀਤ ਵੀ ਇੰਨੇ ਸੋਹਣੇ ਲਿਖਦੇ, ਫਿਲਮਾਂ ਵੀ ਇੰਨੀ ਸੋਹਣੀਆਂ ਲਿਖਦੇ ਨੇ। ਸੋ ਆਈ ਥਿੰਕ ਉਹਨਾਂ ਨੂੰ ਜੇ ਮੇਰੀ ਗਾਇਕੀ ਪਸੰਦ ਆਈ, ਆਈ ਥਿੰਕ ਬਹੁਤ ਮੇਰੇ ਲਈ ਵੱਡੀ ਗੱਲ ਹੈ। ਕੰਧਾ ਕੱਚੀਆਂ ਦੇ ਟਾਈਮ ਤੋਂ ਹੀ, ਦਾਣਾ ਪਾਣੀ ਦੇ ਟਾਈਮ ਤੋਂ ਹੀ ਉਹਨਾਂ ਨੂੰ ਮੇਰੀ ਆਵਾਜ਼ ਅੱਛੀ ਲੱਗੀ ਸੀ, ਰੱਬ ਦਾ ਰੇਡੀਓ ਦੇ ਟਾਈਮ ਦੇ ਵਿੱਚ ਹੀ ਲੱਗੀ ਸੀ ਅਤੇ ਇਸ ਕਰਕੇ ਹੁਣ ਵੀ ਉਹਨਾਂ ਨੇ ਅਪਰੋਚ ਕੀਤਾ। ਬਾਜਰਾ ਸੁੱਟਾ ਤਾਂ ਜੋ ਵੀ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਦਾ ਰਿਸਪੋਂਸ ਸਾਰਿਆਂ ਨੇ ਤੁਸੀਂ ਦਿੱਤਾ, ਸੋ ਉਹਦੇ ਲਈ ਬਹੁਤ ਸ਼ੁਕਰਗੁਜ਼ਾਰ ਹਾਂ। ਐਂਡ ਆਈ ਐਮ ਰੀਅਲੀ ਗ੍ਰੇਟਫੁਲ ਕਿ ਇੱਦਾਂ ਦੇ ਲੋਕ ਮਿਲੇ ਆ ਐਂਡ ਇੰਨਾ ਅੱਛਾ ਕੰਮ ਕਰਨ ਦਾ ਮੌਕਾ ਮਿਲਿਆ। ਸੋ ਜਨਜੋਤ ਭਾਅ ਜੀ ਨਾਲ ਵੀ ਇਸ ਵਾਰੀ ਮੌਕਾ ਮਿਲਿਆ, ਸੋ ਆਈ ਥਿੰਕ ਬਹੁਤ ਪਿਆਰੀ। ਮੈਂ ਹਮੇਸ਼ਾ ਕਹਿੰਦੀ ਹਾਂ ਜਿੱਥੇ ਵੀ ਜਾਂਦੀ ਹਾਂ ਕਿ ਦਿਸ ਇਜ਼ ਲਾਈਕ ਅ ਡ੍ਰੀਮ ਟੀਮ, ਜੈਦੇਵ ਸਰ, ਜਸ ਗਰੇਵਾਲ ਜੀ ਅਤੇ ਹੁਣ ਇੱਕ ਹੋਰ ਜੇ ਵਿੱਚ ਜੁੜ ਗਿਆ। ਸੋ ਜਨਜੋਤ ਭਾਅ ਜੀ ਐਂਡ ਮੀ ਜੋਤਿਕਾ, ਵੀ ਆਰ ਆਲ ਜੇਜ਼। ਸਤਿ ਸ਼੍ਰੀ ਅਕਾਲ, ਬਹੁਤ ਸੋਹਣੀ ਲੱਗੀ, ਬਹੁਤ ਸੋਹਣੀ ਲੱਗੀ। ਆਡੀਅੰਸ ਨੂੰ ਇਹ ਕਹੂੰਗੀ ਜ਼ਰੂਰ ਆ ਕੇ ਦੇਖੋ, ਬਹੁਤ ਸੋਹਣੀ ਫਿਲਮ ਹੈ। ਥੈਂਕ ਯੂ। ਬਹੁਤ ਵਧੀਆ ਬਾਈ, ਲਾਫਟਰ ਰਾਈਡ, ਲਾਫਟਰ ਰਾਈਡ, ਕਿਆ ਬਾਤ ਫਿਲਮ ਹੈ ਜੀ। ਮਤਲਬ ਜਸ ਭਾਅ ਜੀ ਪ੍ਰੂਵਨ ਹਿਮਸੈਲਫ, ਉਹ ਕਲਚਰਲ ਸੱਭਿਆਚਾਰਕ ਕਾਮੇਡੀ ਦੇ ਬਾਦਸ਼ਾਹ ਨੇ। ਜਨਜੋਤ 4th ਫਿਲਮ ਇਨ ਰੋ, ਇੰਨੀ ਬਿਊਟੀਫੁਲ, ਇੰਨੀ ਹਿਊਮਰਸ, ਇੰਨੀ ਕੋਮਿਕ। ਕਰਮਜੀਤ ਅਨਮੋਲ ਭਾਅ ਜੀ ਬਾਰੇ ਕੀ ਕਹੀਏ, ਅਤੇ ਨੋ ਵਰਡਸ। ਮਤਲਬ ਉਹਨਾਂ ਨੇ ਜਾਨ ਪਾਈ ਆ, ਅਤੇ ਆਈ ਹੋਪ ਜਿਵੇਂ ਇੰਡਸਟਰੀ ਨੇ ਅਤੇ ਮੀਡੀਆ ਨੇ ਨਿਊ ਕਮਰਸ ਨੂੰ, ਅਮਾਇਰਾ ਨੂੰ ਅਤੇ ਜਿਹੜੇ ਵੀ ਹੈਗੇ ਨੇ ਨਾਲ ਇਨਵੋਲਵਡ, ਉਹਨਾਂ ਸਾਰਿਆਂ ਨੂੰ ਵੈਲਕਮ ਕੀਤਾ। ਆਈ ਹੋਪ ਆਡੀਅੰਸ ਉਨੇ ਹੀ ਪਿਆਰ ਨਾਲ, ਉਨੇ ਹੀ ਸਦਕੇ ਨਾਲ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਦੇਣ, ਐਕਸੈਪਟ ਕਰਨ। ਅਤੇ ਬਹੁਤ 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 ਕੰਗਰੈਚੁਲੇਸ਼ਨ ਟੂ ਦੀ ਇੰਟਾਇਰ ਟੀਮ। ਬਹੁਤ ਮੈਨੂੰ ਲੱਗਦਾ ਵੀ ਇਹ ਇੱਕ ਉਵੇਂ ਦੀ ਗੱਲ ਹੈ ਜਿਹਨੂੰ ਹੁਣ ਤੱਕ ਕੋਈ ਬਹੁਤ ਛੂਹਿਆ ਨਹੀਂ ਗਿਆ ਹੋਇਆ, ਕੋਈ ਬਹੁਤ ਪਟੋਲਿਆ ਨਹੀਂ ਗਿਆ ਹੋਇਆ। ਸਾਰਿਆਂ ਦੇ ਦਿਲ ਦੀ ਗੱਲ ਆ, ਸਾਰਿਆਂ ਦੇ ਜਜ਼ਬਾਤਾਂ ਦੀ ਗੱਲ ਆ, ਪਰ ਇਹ ਗੱਲ ਪਰਦੇ 'ਤੇ ਇਸ ਤਰੀਕੇ ਨਾਲ ਨਹੀਂ ਆਈ। ਥਰੂ ਆਊਟ ਉਹਨੂੰ ਕੌਮਿਕ ਤਰੀਕੇ ਨਾਲ ਲਿਆ ਕੇ ਐਂਡ ਵਿੱਚ ਇੱਕ ਮੈਸੇਜ ਨਾਲ ਪੇਸ਼ ਕੀਤਾ, ਇੱਕ ਬਹੁਤ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤਾ। ਮੈਨੂੰ ਹੈਟਸ ਆਫ ਟੂ ਦ ਇੰਟਾਇਰ ਟੀਮ, ਹੈਟਸ ਆਫ ਲਿਟਰਲੀ। ਹਾਂ ਐਗਜੈਕਟਲੀ ਐਗਜੈਕਟਲੀ, ਹੈ ਨਾ ਵੀ ਉਹਨੂੰ ਅੱਜ ਵੀ ਕਈ ਕੁਛ ਪਰਸੈਂਟੇਜ ਆਡੀਅੰਸ ਹੈ ਜਿਹੜੀ ਉਹਨੂੰ ਕੰਮ ਨਹੀਂ ਮੰਨਦੀ, ਇਹਨੂੰ ਹੌਬੀ ਮੰਨਦੀ ਆ। ਬਟ ਤੁਸੀਂ ਆਹ ਫਿਲਮ ਵੇਖੋ, ਤੁਹਾਨੂੰ ਪਤਾ ਲੱਗੂਗਾ ਇਹ ਹੌਬੀ ਕਿੰਨਾ ਵੱਡਾ ਕੰਮ ਹੈ। ਜਿਹੜੇ ਲੋਕ ਆਪਣਾ ਕੰਮ ਛੱਡ ਛੱਡ ਕੇ ਆਪਣੇ ਕੰਮ ਤੋਂ ਛੁੱਟੀਆਂ ਲੈ ਲੈ ਕੇ ਇਹੋ ਜਿਹੇ ਫਿਲਮਾਂ ਨੂੰ ਵੇਖਣ ਆਉਂਦੇ ਨੇ, ਸੋ ਕਲਾ ਹਰ ਕੰਮ 'ਚ, ਹਰ ਪਰਿਵਾਰ 'ਚ, ਹਰ ਇੱਕ ਖਿੱਤੇ 'ਚ ਇੰਨਾ ਇੰਪੋਰਟੈਂਟ ਰੋਲ ਪਲੇ ਕਰਦੀ ਆ। ਦੈਟ ਇਜ਼ ਵਾਈ ਇਸ ਚੀਜ਼ ਨੂੰ ਇੰਨੀ ਇੰਪੋਰਟੈਂਸ ਮਿਲੂਗੀ ਕੱਲ੍ਹ ਤੋਂ, ਆਈ ਐਮ ਸ਼ੋਰ। ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮੂਵੀ ਆ, ਬਹੁਤ ਘੈਂਟ, ਫੁੱਲ ਇੰਜੋਏ। ਇੱਦਾਂ ਦੀ ਕਲਾ ਨੂੰ ਕਲਾ ਨਹੀਂ ਸਮਝਦੇ। ਕਪਿਲ ਸ਼ਰਮਾ ਵੀ ਕਹਿੰਦਾ ਹੁੰਦਾ ਸਾਡੇ ਕੰਮ ਨੂੰ, ਕਹਿੰਦੇ ਕੰਮ ਹੀ ਨਹੀਂ ਸਮਝਦੇ। ਕੰਮ ਆ ਯਾਰ ਸਾਡਾ, ਗਾਉਣਾ ਕੰਮ ਆ। ਹੁਣ ਸਾਨੂੰ ਵੀ ਕਹਿੰਦੇ ਕਈ ਵਾਰੀ ਕਿ ਗਾਉਣਾ ਚਲੋ ਠੀਕ ਆ, ਹੋਰ ਬਿਜ਼ਨਸ ਕੀ ਕਰਦੇ ਹੋ? ਉਹ ਇਹ ਬਿਜ਼ਨਸ ਹੀ ਆ ਭਰਾਵੋ, ਹੈ ਨਾ। ਬਾਬੇ ਦੀ ਕਿਰਪਾ ਸ਼ੋਅ ਲੱਗਦਾ ਪੈਸੇ ਬਣਾਉਣੇ, ਪਰ ਸ਼ੁਰੂਆਤ ਹੁੰਦੀ ਵੀ ਚੀਜ਼ਾਂ ਸਾਨੂੰ ਪੈਂਦੀ ਵੀ ਠੀਕ ਆ, ਗਾਉਣਾ ਪਰ ਕੰਮ ਕੀ ਕਰਦੇ? ਹਾਂਜੀ ਪੈਂਦਾ ਪੈਂਦਾ, ਕਹਿੰਦੇ ਕਈ ਵਾਰੀ ਕਹਿੰਦੇ ਸਾਈਡ ਬਿਜ਼ਨਸ ਕਰ ਲਾ, ਇਹ ਪਤਾ ਨਹੀਂ ਕਿੰਨਾ ਕੁ ਟਾਈਮ ਚੱਲਣਾ, ਇੱਦਾਂ ਹੀ ਕਹਿੰਦੇ ਦੇਖ ਲਈ। ਉਹ ਤਾਂ ਚਲੋ ਫਿਰ, ਬਹੁਤ ਵਧੀਆ, ਬਹੁਤ ਸੋਹਣੀ ਜੀ। ਕਰਜ ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਵਧੀਆ, ਬਹੁਤ ਵਧੀਆ। ਹਾਂ ਜਨਜੋਤ ਉਹਨਾਂ ਨੇ ਬਹੁਤ ਵਧੀਆ ਫਿਲਮ ਬਣਾਈ ਆ। ਹਰੀਸ਼ ਹੋਣਾ ਦਾ ਕੰਮ ਤਾਂ ਵਧੀਆ ਹੁੰਦਾ, ਬਹੁਤ ਵਧੀਆ ਐਕਟਰ ਹੈ, ਪਰ ਕਰਮਜੀਤ ਭਾਅ ਜੀ ਦਾ ਕੰਮ ਵੇਖਣ ਵਾਲਾ ਹੈ। ਬਿਲਕੁਲ, ਹਾਂ ਨਹੀਂ ਉਹ ਤਾਂ ਹੈ ਹੀ ਹੈ ਯਾਰ, ਉਹਨਾਂ ਦੀ ਮਤਲਬ ਕੈਪੇਬਿਲਿਟੀ ਤਾਂ, ਉਹ ਜਿੰਨੇ ਵਧੀਆ ਵੱਡੇ ਐਕਟਰ ਨੇ, ਜਿੰਨੇ ਉਨੇ ਵਧੀਆ ਇਨਸਾਨ ਵੀ ਆ, ਪਰ ਫਿਲਮ ਵੇਖੋਗੇ ਤਾਂ ਤੁਹਾਨੂੰ ਲੱਗੂਗਾ ਕਿ ਮਤਲਬ ਕਰਮਜੀਤ ਭਾਅ ਜੀ ਕਿਆ ਬਾਤ ਹੈ ਭਾਈ। ਸਤਿ ਸ਼੍ਰੀ ਅਕਾਲ। ਮੈਂ ਕਿਹਾ ਜੀ ਵਧੀਆ, ਕਿੱਦਾਂ ਲੱਗੀ ਫਿਲਮ ਵੇਖ ਕੇ? ਦੇਖੋ ਜਿਵੇਂ ਕਹਿੰਦੇ ਜਸ ਗਰੇਵਾਲ ਨੇ ਲੱਡੂਆਂ ਦਾ ਚਾਰ ਪਾਤਾ, ਹਾਂ ਨਹੀਂ ਅੱਛੀ ਆ। ਦੇਖੋ ਬੀ ਐਨ ਸ਼ਰਮਾ ਹੋ ਗਿਆ, ਕਰਮਜੀਤ ਅਨਮੋਲ ਹੋ ਗਿਆ, ਹੈ ਨਾ, ਇਹਨਾਂ ਨੂੰ ਖੇਡਣ ਨੂੰ ਪਲੋਟ ਚਾਹੀਦਾ। ਉਹ ਜਸ ਬਾਈ ਨੇ ਬੈਕ ਟੂ ਬੈਕ ਨਜ਼ਾਰਾ ਲਿਆਤਾ, ਇਹ ਤਾਂ ਬਹੁਤ ਇੰਜੋਏ ਕੀਤਾ, ਫੁੱਲ ਇੰਟਰਟੇਨਿੰਗ ਹੈ, ਫੁੱਲ ਇੰਟਰਟੇਨਿੰਗ। ਨਹੀਂ ਬਿਲਕੁਲ, ਸਾਰਿਆਂ ਸਾਰੇ ਟੀਮ ਦੇ ਨਾਲ ਹੀ ਹੋ ਸਕਿਆ, ਜੇ ਨਾਲ ਦੇ ਆਰਟਿਸਟ ਵਧੀਆ ਨੇ ਤਾਂ ਹੀ ਫਿਰ ਪਰਫਾਰਮੈਂਸ ਅੱਗੇ ਵਧੀਆ ਹੁੰਦੀ ਹੈ।
सारी सारी कमाल के एक्टर ने मैनू जिहड़े दित्ते इन्हां ने और कमाल का रिस्पोंस इन्हां दा नाल मेरा सहयोग रहा ये तां करके इन्हां करके पॉसिबल सी देखो जी ये साडा इम्तिहान का दिन है जी जिहड़े पिछले 8-9 महीने तो असीं मेहनत कर रहे हैं और एक एक फ्रेम से एक एक गाने से एक एक विजुअल से एक एक डायलॉग्स से मेहनत हो रही होंगी है तो अज सानू वो देखने को मिलता सो ऑबवियस ही गल है कि इमोशनल मूवमेंट होंदा और जदों इदा की हर सीन दे विच ताड़ियां वजदियां होण ते जाहिर जी गल है कि एक्टर तो डायरेक्टर आके बार इमोशनल तो होंगे ही हैं जी सो बड़ा वधिया लग्या तुसीं बहुत प्यार दिता सो इदा लग रहा कि अज असीं पास होए हैं जी नहीं जी ये जस ग्रेवाल की कलम चो जे किरदार खिलर गए तो फिर जस ग्रेवाल कौन जे जस ग्रेवाल की कलम चो किरदार खिलर जान फिर जस ग्रेवाल ना ना रहा जी मैनू सारे ही वधिया लगे जी पुतला इन्हें जठानी बिल्कुल जी बिल्कुल बहुत मान रहे हैं जस ग्रेवाल जी का बड़ा धन्यवादी हाँ मैं जनजोत सिंह जी का जरनैल सिंह जी का इन्होंने मौका दिता मैं इस फिल्म का हिस्सा बनने का करमजीत अनमोल जी के काम करने का मौका मिले और सारे बाकी के कलाकार सो इस खुशी इस एहसास में मान रहा जी अज मैं मेहरबानी सारे की इन्ना प्यार देने धन्यवाद दिलों धन्यवाद हरीश बहुत ही वधिया कलाकार है जी और थिएटर का कलाकार है सच्चा कलाकार और कमाल असली कहानी इन्हां दी है थिएटर वालों की जिहड़े समर्पित होए ने थिएटर इन्हां दी मेहरबानी है इन्हां दी मेहरबानी है ये साडे प्रोड्यूसर ने उपकार सिंह ये बेसिकली जम्मू तो ने रेंदे यूके ने इन्होंने बड़िया वधिया लोकेशन चूज़ कीतियां भी कमाल दा उत्थे तुसीं देखे ही होना हाँ पहला इदां दा इंग्लैंड नहीं देखा होना तुसीं पिंडां वाला इंग्लैंड बिल्कुल जी जदों खास करके जो ब्याह होंदा ना उदों कहिंदे वी मुंडा कलाकार है नहीं ठीक है कलाकार तो ठीक है कम की करता है कलाकार चाहे डेली का 1.5 लाख कमाउंदा होवे एक जिहड़ा नौकरी वाला बंदा उहनूं 35-40 हज़ार महीने का मिलता होवे पर जिहड़े अपनी कुड़ी का रिश्ता करना चाहते हैं वो ये चाहते भी पक्की नौकरी होवे उहनां दी भी इहदा कम का कुछ नहीं पता होंदा रिस्पैक्ट नहीं सी इस कम दी बिल्कुल जी साड़ी तो कोशिश होंगी है कि नवे कलाकारों को रंगमंच दे साड़ी तो हमेशा मैं अपनी फिल्म बनाई सी मैं दो तहसीलदारनी उहदे च 17 करैक्टर इहो जिहे सी जिहड़े रंगमंच तो जां नवे कलाकार सी वी साड़ी कोशिश होंगी है कि जे होर नवे कलाकार होणगे तां ही इंडस्ट्री ग्रो करूगी हाँ जी बहुत मज़ा आया जी मैं थैंक यू करता आ दो शख्सों का जिन्होंने मैंने सलाइन की अंदर बहुत मज़ा आया नॉर्मली मैं फिल्म सो जाता हूँ बिल्कुल सुता नहीं है तो तुम वैसे भी नहीं सो आज पहले लगे पैसे कि मैं सो जाऊंगा तुम बहुत मज़ा आया थैंक यू बड़ा स्वागत है मैं प्यार दिता थैंक यू सारे टीम हाँ जी नहीं बस शायरी शुरी तो नहीं बस तो नभा दी है थोड़ा सारिया का सारा मीडिया का सारी ऑडियंस का कि तुम इन्ना एप्रीशिएट किया फिल्म में सारे ने वधिया तरीके देखा कली कली गलते ताड़ियां वजियां कली कली गलते हसे और मैं हमेशा ऋणी रहूँगा साड़ी सारी टीम एनी हाउ मिट्टी पाओ दी कि तुम इन्ना हमेशा पंजाबी सिनेमा सपोर्ट करते हो असी बेनती करते हैं कि इस फिल्म में भी वो सपोर्ट करो ता कि इदा के प्रोड्यूसर जेड़े होर भी दिल खोल के पैसा खर्चने इस इंडस्ट्री मैं एक गल जरूर कहूँगी कि जो थिएटर के आर्टिस्ट है हमेशा कई बार डिप्रैस हो जाते हैं मैं अच्छे अपील करती हूँ मीडिया पूरे कि सारे आके फिल्म देखो तो आपके दोस्तों मित्रों को दिखाओ तो आपदी फैमिलिया दिखाओ जो फैमिलिया कहें भी तुम करते की है जस्सी पक्की है जी जिन्हें डायलॉग्स लिखे हैं जी
ਬਹੁਤ ਸੋਹਣੇ ਲਿਖਟ ਹੈ। ਦਾਦੂ ਸਾਹਿਬ ਆ ਜਾਓ, ਤੁਸੀਂ ਦਾਦੂ ਸਾਹਿਬ ਆਓ ਜੀ, ਆ ਜਾਓ ਆ ਜਾਓ ਆ ਜਾਓ। ਬਾਜਰ ਦੀ ਆਖਾ ਉਹ ਕੁੜੀ ਨਹੀਂ ਆਈ ਦੂਜੀ, ਆਪਰੇਸ਼ਨ ਹੋਇਆ ਉਹਨਾਂ ਦਾ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਜਲਦੀ ਠੀਕ ਹੋਣ ਦਿਓ ਸਾਡੇ ਨਾਲ ਫਿਰ ਫਿਲਮ ਦੇਖਣ। ਅਤੇ ਮੈਂ ਥੈਂਕਸ ਕਰਦਾ ਸਾਰੀ ਟੀਮ ਦਾ, ਸਾਰੀ ਉਸ ਟੀਮ ਦਾ ਜਿਹਦਾ ਜ਼ਿਕਰ ਕਦੇ ਨਹੀਂ ਹੁੰਦਾ, ਪਹਿਲੇ ਥੌਟ ਤੋਂ ਲੈ ਕੇ ਲਾਸਟ ਦਿਨ ਤੱਕ, ਜਦੋਂ ਤੱਕ ਡੀ ਸੀ ਪੀ ਨਹੀਂ ਪਹੁੰਚਦੀ ਥੀਏਟਰਸ ਤੱਕ, ਜੋ ਬੰਬੇ ਬੈਠੇ ਹੁੰਦੇ ਆ ਟੈਕਨੀਸ਼ੀਅਨ, ਜੋ ਇੱਕ ਇੱਕ ਚੀਜ਼ 'ਤੇ ਵਰਕ ਕਰਦੇ ਆ ਸਾਡੇ ਨਾਲ, ਕਿਉਂਕਿ ਉਹ ਦਿਨ ਰਾਤ ਸਾਡੇ ਨਾਲ ਜਾਗਦੇ ਆ, ਮੈਂ ਸਾਰੀ ਟੀਮ ਦਾ ਥੈਂਕਸ ਕਰਦਾ ਜੀ। ਬਹੁਤ ਸੋਹਣਾ ਤੁਸੀਂ ਕਿਰਦਾਰ ਕੀਤਾ, ਫਾਈਨਲੀ ਤੁਹਾਡੀ ਪੰਜਾਬੀ ਡੈਬਿਊ ਹੈ, ਸੋ ਕਿੱਦਾਂ ਦੀ ਫੀਲਿੰਗ? ਸੌਰੀ ਵਾਪਸ ਦੱਸੋ, ਮੈਂ ਨਹੀਂ ਸੁਣ ਪਾਈ। ਹਾਂ ਤੁਸੀਂ ਮਤਲਬ ਕਿੱਦਾਂ ਦੀ ਫੀਲਿੰਗ ਹੈ ਕਿ ਤੁਸੀਂ ਪੰਜਾਬੀ ਫਿਲਮ ਆਏ? ਨੋ ਮੈਨੂੰ ਬਹੁਤ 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 ਕੈਂਟ ਲੱਗ ਰਹੀ ਹੈ, ਮੈਂ ਬਹੁਤ ਖੁਸ਼ ਹੂੰ ਅਭੀ ਤੋਂ, ਯਾ ਅਭੀ ਤੋਂ ਮਤਲਬ ਇਹ ਬਸ ਸ਼ੁਰੂਆਤ ਹੈ, ਔਰ ਇਤਨੇ ਲੋਕ ਕੋ ਵੀ ਅੱਛਾ ਲਗਾ, ਆਈ ਥਿੰਕ ਤੋ ਵੋ ਸਭ ਸੇ ਬੜੀ ਬਾਤ ਹੋਤੀ ਹੈ, ਜਬ ਦਰਸ਼ਕੋ ਆਪਕੇ ਸਾਹਮਣੇ ਹੱਸ ਰਹੇ ਹੈ ਆਪਕੇ ਸੀਨਸ ਪੇ ਨਾ, ਤੋ ਫਿਰ ਪੂਰੀ ਖੁਸ਼ੀ ਹੋਤੀ ਹੈ। ਤੁਸੀਂ ਕਿਸ ਚੀਜ਼ ਨੂੰ ਜ਼ਿਆਦਾ ਇੰਜੋਏ ਕੀਤਾ, ਕਿਹੜੇ ਸੀਨ ਨੂੰ, ਜਾਂ ਬੈਸਟ ਜੋ ਮੈਂ ਇੱਕ ਪੁੱਛਾਂ ਤਾਂ ਕਿਹੜਾ? ਮੁਝੇ ਕਲਾਈਮੈਕਸ ਤੋਂ ਸਭ ਸੇ ਵਧੀਆ ਲਗਾ, ਕਿਉਂਕਿ ਆਈ ਥਿੰਕ ਸਾਰੇ ਕਲਾਕਾਰੋ ਇਕੱਠੇ ਹੋ ਗਏ ਥੇ, ਔਰ ਯਾ ਸਭ ਕੇ ਸਾਥ ਕਾਮ ਕਰਨੇ ਕਾ ਮੌਕਾ ਵੀ ਮਿਲਾ, ਔਰ ਨਿਰਮਲ ਰਿਸ਼ੀ ਜੀ ਕੇ ਸਾਥ ਵੀ ਸੀਨ ਥਾ, ਤੋ ਮੁਝੇ ਵੋ ਬਹੁਤ ਅੱਛਾ ਲਗਾ। ਥੈਂਕ ਯੂ ਸੋ ਮਚ, ਹਮੇ ਬਹੁਤ ਰਿਹਰਸਲ ਕੀਤੀ ਉਸਕੇ ਲਈ ਜੀ। ਅਤੇ ਕੀ ਪੁੱਛ ਰਹੇ ਹੋ ਤੁਸੀਂ? ਕਿੱਦਾਂ ਦੀ ਫੀਲਿੰਗ ਸੀਗਾ ਉਹ? ਫੀਲਿੰਗ ਬਹੁਤ ਵਧੀਆ ਸੀ, ਤੁਸੀਂ ਦੇਖ ਹੀ ਸਕਦੇ ਸਾਡੀ ਸਾਰਿਆਂ ਦੀ ਬੌਂਡਿੰਗ ਦੇਖ ਕੇ ਕਿ ਅਸੀਂ ਕਿਵੇਂ ਫੀਲ ਕਰਕੇ ਉਹ ਕੀਤਾ ਹੋਣਾ, ਸੋ ਬਹੁਤ ਵਧੀਆ ਫੀਲਿੰਗ ਸੀ। ਮੇਰਾ ਬੈਕ ਟੂ ਬੈਕ ਪੰਜਾਬੀ ਫਿਲਮ ਹੈ ਨਾ, ਹੁਣ ਲਗਾਤਾਰ, ਹੁਣ ਤੁਸੀਂ 2 ਹਫ਼ਤੇ ਸਿਨੇਮੇ ਦੇ ਵਿੱਚ ਹੀ ਹੋ, 2 ਹਫ਼ਤੇ ਤਾਂ ਨਹੀਂ ਜ਼ਿਆਦਾ ਟਿਕੋਗੇ, ਪਰ ਉਹ ਐਕਸਾਈਟਮੈਂਟ ਕਿਵੇਂ? ਮੈਂ ਬਹੁਤ ਐਕਸਾਈਟਡ ਹੂੰ, ਅਭੀ ਮੈਂ ਫੋਰਸ ਕਰ ਰਹੀ ਹੂੰ ਸਭਕੋ ਕਿ ਮੁਝੇ ਦੇਖਣਾ ਹੀ ਪੜੇਗਾ ਆਪਕੋ, ਯਾ ਤੋ ਇਸ ਹਫ਼ਤੇ ਯਾ ਤੋ ਅਗਲੇ ਹਫ਼ਤੇ। ਤੋ ਬੜੀ ਚੀਜ਼ ਹੈ ਜਬ ਫਿਲਮ ਨਿਕਲਤੀ ਹੈ, ਆਪਕੀ ਮਿਹਨਤ ਸਭ ਕੁਛ ਦਿਖਤਾ ਹੈ, ਤੋ ਮੈਂ ਬਹੁਤ ਖੁਸ਼ ਹੂੰ, ਔਰ ਇਨਸ਼ਾਅੱਲਾ ਔਰ ਜ਼ਿਆਦਾ ਫਿਲਮਸ ਆਏਂਗੇ। ਕਿ ਪਲੀਜ਼ ਗਾਇਜ਼, 6 ਅਕਟੋਬਰ ਵਿੱਚ ਫਿਲਮ ਰਿਲੀਜ਼ ਹੋ ਰਹੀ ਹੈ, ਅੱਜ ਪ੍ਰੀਮੀਅਰ ਥੀ ਔਰ ਸਭ ਕੋ ਬਹੁਤ ਅੱਛੀ ਲੱਗੀ, ਤੋ ਮੁਝੇ ਪਤਾ ਹੈ, ਮੈਂ ਵਾਅਦਾ ਕਰਤੀ ਹੂੰ ਆਪ ਲੋਗ ਵੀ ਬਹੁਤ ਹੱਸੇਂਗੇ, ਤੋ ਜਾਓ 6 ਅਕਟੋਬਰ ਐਨੀ ਹਾਓ ਮਿੱਟੀ ਪਾਓ। ਭਾਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਬਿਲਕੁਲ ਜੀ ਬਿਲਕੁਲ, ਪਸੰਦ ਕਰ ਰਹੀ ਹੈ ਲੋਕਾਂ ਨੂੰ, ਲੋਕ ਬੜਾ ਚਾਅ ਸੀਗਾ ਫਿਲਮ ਦੇਖਣ ਦਾ, ਉਹ ਕਹਿੰਦੇ ਉਨੇ ਚਾਅ ਨਾਲ ਅਸੀਂ ਬਾਹਰ ਆਏ ਹਾਂ, ਅਤੇ ਤੁਹਾਡੀ ਕਿੱਦਾਂ ਦੀ ਫੀਲਿੰਗ ਹੈ? ਥੈਂਕ ਯੂ ਜੀ ਥੈਂਕ ਯੂ, ਮੈਂ ਤਾਂ ਡਰਿਆ ਹੋਇਆ ਸੀ, ਕਿਉਂਕਿ ਜਦੋਂ ਤੁਸੀਂ ਡਿਫਰੈਂਟ ਕੁਛ ਨਾ ਕੁਛ ਛੇੜਦੇ ਹੋ ਤਾਂ ਤੁਹਾਨੂੰ ਡਰ ਤਾਂ ਲੱਗਦਾ ਹੀ ਆ, ਅਤੇ ਕੌਮੇਡੀ ਤਾਂ ਫਿਲਮ ਹੈ ਹੀ ਆ, ਬਟ ਕੌਮੇਡੀ ਦੇ ਨਾਲ ਨਾਲ ਸਬਜੈਕਟ ਆ, ਕੌਮੇਡੀ ਤੋਂ ਡਰ ਨਹੀਂ ਲੱਗਦਾ, ਉਹ ਸਬਜੈਕਟ ਆਡੀਅੰਸ ਅਸੈਪਟ ਕਰੇਗੀ ਕਿ ਨਹੀਂ ਉਹ ਡਰ ਲੱਗਦਾ, ਬਟ ਜਿੰਨਾ ਕੁ ਅਸੀਂ ਰਿਐਕਸ਼ਨ ਦੇਖੇ ਹਾਂ, ਜਿੰਨਾ ਕੁ ਅਸੀਂ ਬਾਹਰ ਨਿਕਲ ਕੇ ਗੱਲ, ਮੁਬਾਰਕਾਂ ਮਿਲ ਰਹੀਆਂ, ਮੈਨੂੰ ਲੱਗਦਾ ਕਿ ਆਡੀਅੰਸ ਨੇ ਅਸੈਪਟ ਕੀਤਾ, ਸੋ ਇਸ ਗੱਲ ਦਾ ਬਹੁਤ ਬਹੁਤ ਧੰਨਵਾਦ। ਰਿਵਿਊ ਲੈ ਰਹੇ ਸੀਗੇ ਤਾਂ ਕਹਿ ਰਹੇ ਸੀਗੇ, ਕਹਿੰਦੇ ਵੀ ਜਨਜੋਤ ਭਾਜੀ ਦੀ ਫਿਲਮ ਆ, ਅਸੀਂ ਵੇਖਣ ਲਈ ਸਾਨੂੰ ਆਉਣਾ ਹੀ ਪਿਆ, ਕਿਉਂਕਿ ਉਹਨਾਂ ਦੀ ਫਿਲਮ ਦੇ ਵਿੱਚ ਇੱਕ ਕਮੇਡੀ ਇੱਦਾਂ ਦੀ ਹੁੰਦੀ ਆ ਜਿਹਦੇ ਵਿੱਚ ਅਸੀਂ ਪਰਿਵਾਰ ਨਾਲ ਬਹਿ ਕੇ ਵੇਖ ਸਕਦੇ ਹਾਂ। ਤੁਸੀਂ ਮੰਨਦੇ ਹੋ ਕਿ ਅੱਜ ਦਾ ਟਾਈਮ ਉਹ ਵੀ ਹੈ ਕਿ ਕਮੇਡੀ ਡਬਲ ਮੀਨਿੰਗ ਵੀ ਕਈ ਫਿਲਮਾਂ 'ਚ ਆਉਂਦੀ ਹੈ? ਇਹ ਮੇਰੇ ਲਈ ਮਾਣ ਵਾਲੀ ਗੱਲ ਹੈ, ਅਤੇ ਇਹਦੇ ਪਿੱਛੇ ਮੈਂ ਸਭ ਤੋਂ ਪਹਿਲੇ ਥੈਂਕਸ ਕਰਨਾ ਚਾਹੂੰਗਾ ਰਿਧਮ ਬੋਇਜ਼ ਦਾ, ਅਮਰਿੰਦਰ ਭਾਈ ਦਾ, ਕਾਰਜ ਭਾਈ ਦਾ, ਕਿਉਂਕਿ ਤੁਹਾਨੂੰ ਤੋਰਨ ਵਾਲੀ ਜਿਸ ਠੀਕ ਹੋਣ ਅਤੇ ਤੁਹਾਨੂੰ ਫਿਰ ਅੱਗੇ ਉਸ ਰਾਹ 'ਤੇ ਤੁਰਨਾ ਪੈਂਦਾ, ਕਿਉਂਕਿ ਤੁਹਾਡੇ ਪਿੱਛੇ ਉਹ ਬੰਦੇ ਖੜ੍ਹੇ ਹੈ, ਕਿਉਂਕਿ ਜਿਨ੍ਹਾਂ ਨੇ ਬਹੁਤ ਵੱਡੇ ਮੁਕਾਮ ਹਾਸਿਲ ਕੀਤੇ ਆ, ਸੋ ਨਾ ਚਾਹੁੰਦੇ ਹਾਂ ਵੀ ਤੁਹਾਨੂੰ ਉਸ ਰਾਹ 'ਤੇ ਤੁਰਨਾ ਪੈਂਦਾ ਜਿੱਥੇ ਤੁਸੀਂ ਆਪਣੇ ਵੱਡਿਆਂ ਦੀ ਮਤਲਬ ਰੱਖਣੀ ਹੁੰਦੀ ਹੈ, ਇੱਜ਼ਤ ਰੱਖਣੀ ਹੁੰਦੀ ਹੈ, ਅਤੇ ਮੇਰੇ ਪਿੱਛੇ ਬਹੁਤ ਵੱਡੇ ਇੰਡਸਟਰੀ ਦੇ ਸ਼ਖਸ ਖੜ੍ਹੇ ਨੇ, ਮੇਰੇ ਪਿੱਠ ਦੇ ਮੋਢਾ ਹੱਥ ਮੇਰੇ ਮਤਲਬ ਥਾਪੀ ਦੇ ਕੇ ਖੜ੍ਹੇ ਨੇ, ਮਤਲਬ ਅਮਰਿੰਦਰ ਭਾਈ ਅਤੇ ਕਾਰਜ ਭਾਅ ਜੀ, ਜਿਨ੍ਹਾਂ ਨੂੰ ਹਰ ਸੀਨ ਪੜ੍ਹਨ ਤੋਂ ਪਹਿਲਾਂ, ਹਾਲਾਂਕਿ ਕਾਰਜ ਭਾਅ ਜੀ ਅਮਰਿੰਦਰ ਭਾਈ ਸੈੱਟ 'ਤੇ ਨਹੀਂ ਸੀ, ਮੈਂ ਇੱਕ ਵਾਰੀ ਜ਼ਰੂਰ ਸੋਚਦਾ ਸੀ ਜੇ ਅਮਰਿੰਦਰ ਭਾਅ ਜੀ ਜਾਂ ਕਾਰਜ ਭਾਅ ਜੀ ਇਹ ਸੀਨ ਪੜ੍ਹਨਗੇ ਤਾਂ ਉਹਨਾਂ ਦਾ ਰਿਐਕਸ਼ਨ ਕੀ ਹੋਊਗਾ, ਸੋ ਉਹ ਗੱਲ ਮੇਰੇ ਮਾਇੰਡ ਦੇ ਵਿੱਚ ਓਬੀਅਸ ਹਮੇਸ਼ਾ ਹੁੰਦੀ ਆ, ਅਤੇ ਕਿਉਂਕਿ ਅਖੀਰ 'ਚ ਜੇ ਕਾਰਜ ਭਾਅ ਨੂੰ ਫਿਲਮ ਪਸੰਦ ਆ, ਅਮਰਿੰਦਰ ਭਾਈ ਨੂੰ ਪਸੰਦ ਆ, ਮੇਰੇ ਲਈ ਤਾਂ ਉਹ ਆ। ਹਾਂਜੀ ਤੁਸੀਂ ਉਹ ਡਾਇਰੈਕਟਰ ਹੋ ਜਿਨ੍ਹਾਂ ਨੇ ਸੀਰੀਜ਼ ਤੋਰੀ ਹੋਈ ਆ, ਅਤੇ ਐਨੀ ਹੋ ਮਿੱਟੀ ਪਾਉਂਦੀ ਸੀਰੀਜ਼ ਅੱਗੇ ਚੱਲੂ? ਵਾਹਿਗੁਰੂ ਮਿਹਰ ਕਰੇ, ਕੱਲ੍ਹ ਦੇਖਦੇ ਹਾਂ ਆਡੀਅੰਸ ਦਾ ਕੀ ਰਿਐਕਸ਼ਨ ਹੈ, ਆਡੀਅੰਸ ਜੇ ਅਸੈਪਟ ਕਰੇਗੀ ਤਾਂ ਡੈਫੀਨੇਟਲੀ ਅਸੀਂ ਟਰਾਈ ਕਰਾਂਗੇ, ਕਿਉਂਕਿ ਐਵੇਂ ਅਨਾਊਂਸ ਨਹੀਂ ਕੀਤੀ ਜਾਂਦੀ ਫਿਲਮ, ਜੇ ਕੋਈ ਅਗਲੀ ਕਹਾਣੀ ਹੁੰਦੀ ਹੈ ਫਿਰ ਅਨਾਊਂਸ ਕੀਤੀ ਜਾਂਦੀ ਆ, ਮਤਲਬ ਜੇ ਇਹ ਨਹੀਂ ਹੁੰਦਾ ਕਿ ਹਿੱਟ ਹੋ ਗਈ ਤਾਂ ਅਨਾਊਂਸ ਕਰ ਦਿਉ, ਉਹ ਨਹੀਂ ਆ, ਜੇ ਅਗਲੀ ਕੋਈ ਕਹਾਣੀ ਸਾਨੂੰ ਠੀਕ ਮਿਲੇਗੀ, ਜੇ ਹਿੱਟ ਹੋ ਜਾਂਦੀ ਆ, ਮਤਲਬ ਲੋਕ ਪਿਆਰ ਦੇਣਗੇ, ਅਗਲੀ ਕਹਾਣੀ ਕੋਈ ਆ ਗਈ, ਫਿਰ ਆਪਾਂ ਦੇਖਾਂਗੇ।
ਚੱਲ ਮੇਰਾ ਪੁੱਤ ਫੋਰ ਦੀਆਂ ਤੁਹਾਨੂੰ ਉਡੀਕਾਂ ਨੇ ਉਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦੇ ਦਿਓ। ਫੋਰ ਤੁਹਾਨੂੰ ਪਤਾ ਹੀ ਹੈ ਰਿਦਮ ਬੋਇਜ਼ ਕਦੇ ਵੀ ਅਨਾਊਂਸ ਹੋ ਸਕਦੀ ਆ, ਸੋ ਕਹਾਣੀ ਬਣੀ ਹੋਈ ਹੈ ਜਿੱਦਾਂ ਮੈਂ ਹਮੇਸ਼ਾ ਕਹਿੰਦਾ ਪਤਾ ਨਹੀਂ ਕਦੋਂ ਅਨਾਊਂਸ ਹੋ ਜੇ। ਚੱਲ ਮੇਰੇ ਪੁੱਤ ਇੱਕ ਇਹੋ ਜਿਹੀ ਸੀਰੀਜ਼ ਆ ਜਦੋਂ ਅਸੀਂ ਛੁੱਟੀਆਂ ਕੱਟਣੀਆਂ ਹੁੰਦੀਆਂ ਅਸੀਂ ਜਾ ਕੇ ਸ਼ੂਟ ਕਰਾਉਂਦੇ ਹਾਂ। ਕਲੀਅਰ ਹੈ ਕਿ ਚੱਲ ਮੇਰਾ ਪੁੱਤ ਫੋਰ 'ਚ ਕਰਮਜੀਤ ਅਨਮੋਲ ਭਾਈ ਦਾ ਚੰਗਾ ਇੱਕ ਹੋਰ ਵੱਡਾ ਕਰੈਕਟਰ ਹੋਏਗਾ? ਹਾਂਜੀ, ਕਿਉਂਕਿ 3 ਦੇ ਵਿੱਚੋਂ ਐਂਟਰ ਕਰਕੇ ਸੀ। ਯੈਸ ਯੈਸ ਯੈਸ, ਅਤੇ 4 ਦੇ ਵਿੱਚ ਆ ਫਿਰ ਡੈਫੀਨੇਟਲੀ ਹੋਊਗਾ ਜੀ। ਹਾਂਜੀ ਭਾਈ ਸਾਹਿਬ, ਥੈਂਕ ਯੂ ਜੀ, ਥੈਂਕ ਯੂ ਜੀ, ਥੈਂਕ ਯੂ ਸਾਰਾ। ਫਿਲਮ ਵੇਖ ਕੇ ਐਨੀ ਹੋ ਮਿੱਟੀ ਪਾਓ, ਸੋ ਸਾਡੇ ਨਾਲ ਪ੍ਰਕਾਸ਼ ਭਾਅ ਜੀ ਮੌਜੂਦ ਨੇ ਭਾਈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਭਾਈ। ਭਾਈ ਚੜ੍ਹਦੀ ਕਲਾ ਬਹੁਤ ਵਧੀਆ ਭਾਈ, ਬਹੁਤ ਵਧੀਆ। ਉਹਨਾਂ ਨਾਲ ਤੁਹਾਡਾ ਕਰੈਕਟਰ ਸਾਨੂੰ ਬਾਜ ਵਾਲੀ ਅੱਖ ਜੋ ਤੁਸੀਂ ਨਾ ਉਸ 'ਚੋਂ ਡਾਇਲੋਗ ਬੋਲੇ ਬਹੁਤ ਸਾਨੂੰ ਪ੍ਰਭਾਵਿਤ ਕੀਤਾ, ਔਰ ਹਮੇਸ਼ਾ ਹੀ ਤੁਹਾਡੇ ਅਸੀਂ ਹੋਰ ਦੀਵਾਨੇ ਹੋ ਜਾਂਦੇ ਹਾਂ ਫਿਲਮ ਦੇਖਣ ਤੋਂ ਬਾਅਦ। ਅਤੇ ਤੁਹਾਡੀ ਕਿਹੋ ਜਿਹੀ ਫੀਲਿੰਗ ਹੈ ਫਿਲਮ ਲਈ? ਮੈਂ ਸਮਝਦਾ ਹਾਂ ਕਿ ਇੱਕ ਜਸ ਗਰੇਵਾਲ ਦੀ ਇਹੋ ਜਿਹੀ ਕਹਾਣੀ ਆ ਜਿਹੜੀ ਫੁੱਲ ਕਮੇਡੀ ਹੈ, ਔਰ ਹਰ ਇਨਸਾਨ 'ਤੇ ਹੈ ਜੋ ਕੋਈ ਕੰਮ ਕਰਦਾ। ਕਲਾਕਾਰ ਸਿਰਫ ਰੰਗ ਕਰਮੀ ਹੀ ਨਹੀਂ, ਮੇਰਾ ਮਤਲਬ ਜੋ ਕੋਈ ਘਰੇ ਇੱਕ ਔਰਤ ਆਪਦਾ ਘਰ ਸਜਾਉਂਦੀ ਉਹਦੇ 'ਚ ਵੀ ਕਲਾ ਹੈ ਨਾ, ਜੋ ਉਹ ਆਪਦਾ ਕੋਈ ਮਹਾਰ ਹੈ ਸਬਜ਼ੀ ਬਣਾਉਣ 'ਚ ਪਰੋਸਣ 'ਚ ਉਹਦੀ ਕਲਾ, ਉਹਨੂੰ ਹਰ ਇੱਕ ਨੂੰ ਪ੍ਰਭਾਵਿਤ ਕਰੂਗੀ ਇਹ ਫਿਲਮ, ਕਿਉਂਕਿ ਕਮੇਡੀ ਦੀ ਗੱਲ ਕੀਤੀ ਗਈ ਆ ਔਰ ਸਾਰੀ ਫੁੱਲੀ ਕਮੇਡੀ ਤੁਸੀਂ ਆਪ ਦੇਖ। ਫਿਲਮ ਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਹਰ ਬੰਦੇ ਦੀ ਕਦਰ ਹੁੰਦੀ ਹੈ, ਜੇ ਕੋਈ ਮਕੈਨਿਕ ਆ ਕਹਿੰਦਾ ਇਹ ਮਕੈਨਿਕ ਇਹਦੀ ਕਦਰ ਆ, ਪਰ ਰੰਗ ਮੰਚ ਵਾਲੇ ਦੀ ਕਦਰ ਹੁਣ ਹੋ ਸਕਦਾ ਪੈਗੀ ਹੋਵੇ, ਪਰ ਪਹਿਲਾਂ ਨਹੀਂ ਸੀ ਪੈਂਦੀ। ਵਾਲਾ ਤਾਂ ਨਾਟਕ ਕਰਦਾ ਯਾਰ, ਕੰਮ ਕੀ ਕਰਦਾ? ਨਾਟਕ ਤਾਂ ਕਰਦਾ ਪਰ ਕੰਮ ਕੀ ਕਰਦਾ ਵੀ ਨਾਟਕ ਕੋਈ ਕੰਮ ਨਹੀਂ, ਕਲਾ ਵੰਡਣੀ ਕੋਈ ਗੱਲ ਨਹੀਂ। ਕਲਾ ਨਿਰਮ ਰਿਸ਼ੀ ਨੇ ਕਿੱਡਾ ਵੱਡੀ ਗੱਲ ਕਹੀ ਆ ਕਿ ਕਲਾ ਅਸੀਂ ਲੋਕਾਂ ਨੂੰ ਜੀਵਨ ਦਿੰਦੇ ਹਾਂ, ਅਸੀਂ ਲੋਕਾਂ ਨੂੰ ਸੌਣੇ ਹਾਂ, ਹਸਾਈ ਜਾਂਦੇ ਨਾ ਸਾਰੀ ਫਿਲਮ 'ਚ ਆਇਆ ਖਬਰੇ ਅਸੀਂ ਹੱਸਿਆ, ਜਾਂ ਮੈਂ ਮੇਥੋਂ ਕਰੈਕਟਰ ਕਰਾਇਆ ਜਨਜੋਤ ਬਾਈ ਨੇ ਹੈ ਨਾ, ਸੋ ਉਹ ਮਤਲਬ ਵੀ ਕਰਵਾਇਆ ਤਾਂ ਉੱਥੇ ਹੋ ਸਕਦਾ ਮੈਨੂੰ ਵੀ ਕਿਸੇ ਕਿਸਮ ਦਾ ਕੋਈ ਦੁੱਖ ਹੋਵੇ, ਮੈਂ ਦੁੱਖ ਰਹਿ ਕੇ ਵੀ ਇਹ ਮੈਂ ਕਲਾ ਪੇਸ਼ ਕੀਤੀ ਹੈ ਤਾਂ ਕਿ ਲੋਕ ਹੱਸਣ, ਅਤੇ ਲੋਕ ਆਉਣਗੇ ਖੂਬ ਹੱਸ ਕੇ ਚਲੇ ਜਾਣਗੇ ਹੈ ਨਾ। ਅਸੀਂ ਜਮਹੂਰੀ ਲੋਕ ਹੈ, ਸਾਨੂੰ ਵੀ ਥੋੜ੍ਹਾ ਬੜਾ ਦੁੱਖ ਹੈ, ਉਹ ਚੀਜ਼ ਬਿਆਨ ਕੀਤੀ ਹੈ। ਮਾਫੀ ਚਾਹੁੰਦਾ, ਗੱਲ ਕੱਟ ਰਿਹਾ ਮੈਂ ਤੁਹਾਡੀ, ਦਿਲ 'ਚ ਬਹੁਤ ਦਰਦ ਹੋਵੇ ਔਰ ਡਿਊਟੀ ਲੱਗਿਆ ਵੀ ਨਾਟਕ ਕਰਨਾ, ਉਹ ਲੋਕਾਂ ਨੂੰ ਹਸਾਉਣਾ ਗਾ, ਆਪਦੇ ਆਪ ਨੂੰ ਫਿਰ ਬਰਿਆ ਕੇ ਚੁੱਪ ਕਰਾ ਕੇ ਲੋਕਾਂ ਨੂੰ ਹਸਾਇਆ ਹੋ? ਬਿਲਕੁਲ ਜੀ, ਬਹੁਤ ਵੱਡੇ ਹਾਦਸੇ ਆ, ਮੈਂ ਬਿਆਨ ਨਹੀਂ ਕਰ ਸਕਦਾ। ਹਾਂ, ਮੈਂ ਦੱਸ ਨਹੀਂ ਸਕਦਾ, ਮੇਰੇ ਟ੍ਰੈਜਡੀ ਹੋ ਗਈ ਸੀ ਘਰੇ 2011 'ਚ, ਮੇਰੇ ਬ੍ਰਦਰ ਦੀ ਡੈਥ ਸੀ, ਅਤੇ ਉਦੋਂ ਮੈਂ ਫਿਲਮ ਕਰ ਰਿਹਾ ਸੀ ਔਰ ਸ਼ੋਟ ਬਾਕੀ ਸੀ ਕਲੋਜ਼ ਦੇਣਾ, ਕਮੇਡੀ ਕਰਕੇ ਗਿਆ ਫਿਰ। ਲੱਗਦਾ ਵੀ ਨਹੀਂ ਯਾਰ, ਇਹ ਸਾਡੀ ਇਹ ਤਾਂ ਜਿਹੜੀ ਸਾਡੀ ਨੌਕਰੀ ਹੈ, ਸਾਡੀ ਜੋਬ ਹੈ, ਤਾਂ ਸਭ ਤੋਂ ਵੱਡੀ ਆ, ਵੱਡੀ ਬਿਲਕੁਲ ਜੀ, ਬਹੁਤ ਔਖੀ ਹੈ, ਬਹੁਤ ਦਿਲ 'ਤੇ ਪੱਥਰ ਰੱਖ ਕੇ ਕੱਢਣੀ ਪੈਂਦੀ। ਕਰਨੀ ਦੇ ਵਿੱਚ ਬਹੁਤ ਪਿਆਰਾ ਡਾਇਲੋਗ ਆ ਕਿ ਅਸੀਂ ਹਰ ਚੀਜ਼ ਦੀ ਪਰਖ ਕਰਦੇ ਹਾਂ, ਜਦੋਂ ਧੀ ਦਾ ਰਿਸ਼ਤਾ ਕਰਨਾ ਹੋਵੇ ਅਸੀਂ ਨਹੀਂ ਵੇਖਦੇ, ਅਸੀਂ ਸਿਰਫ ਐਂ ਦੇਖਦੇ ਹਾਂ ਪੈਸਾ ਕਿੰਨਾ, ਪ੍ਰੋਪਰਟੀ ਕਿੰਨੀ ਆ, ਬੰਦਾ ਚੰਗਾ ਮਾੜਾ ਨਹੀਂ ਵੇਖਿਆ ਜਾਂਦਾ। ਬਿਲਕੁਲ, ਪਹਿਲਾਂ ਦਿਮਾਗ 'ਚ ਹੁੰਦੀ ਪ੍ਰੋਪਰਟੀ ਕਿੰਨੀ ਆ, ਕਿੰਨੀ ਜਾਇਦਾਦ ਆ, ਬੰਦਾ ਤਾਂ ਦੇਖਿਆ ਨਹੀਂ ਜਾਂਦਾ। ਉਹ ਬਹੁਤ ਹੀ ਅੱਛਾ ਜੋ ਆਪਣੇ ਲਹਿੰਦੇ ਪਾਕਿਸਤਾਨ ਦੇ ਜਿਹੜੇ ਕਲਾਕਾਰ ਨੇ, ਕਿਆ ਕਿਆ ਕਰੈਕਟਰ ਕੀਤਾ, ਕਿਆ ਉਹਨੇ ਅਦਾ ਕਿਹਾ ਕਿ ਤੁਸੀਂ ਲੋਕ ਨੌਕਰ ਰੱਖਣ ਲੱਗੇ ਹਾਂ, ਨੌਕਰ ਰੱਖਣ ਲੱਗੇ ਹਾਂ ਤਾਂ ਤੁਸੀਂ 1000 ਨੁਕਸ ਕੱਢਦੇ ਜੋ, ਧੀ ਦੇਣੀ ਹੋਵੇ ਤੁਸੀਂ ਕਰਦੇ ਨਹੀਂ, ਕਿੱਡੀ ਵੱਡੀ ਗੱਲ ਹੈ ਨਾ। ਤੁਸੀਂ ਧੀ ਨੂੰ ਸਮਝਦੇ ਕੁਛ ਨਹੀਂ, ਤੁਸੀਂ ਇਹਨਾਂ ਜ਼ਮੀਨ ਜਾਇਦਾਦ ਕਿੰਨੀ ਉਹਦੇ ਰਿਸ਼ਤਾ ਕਰਦੇ ਨੇ, ਅਤੇ ਨੌਕਰ ਦੀ ਤੁਸੀਂ ਪਰਖ ਕਰਦੇ ਹੋ, ਐਂ ਉਹਦੀ ਨਿਗਾਹ ਰੱਖੀ ਜਾਂਦੀ ਆ, ਕਿਤੇ ਐਂ ਨਾ ਕਰਦੇ, ਕਿਤੇ ਐਂ ਨਾ ਕਰਦੇ, ਬੜੀ ਵੱਡੀ ਸੱਚਾਈ ਪੇਸ਼ ਕੀਤੀ ਹੈ ਜੋ ਸਾਡੇ ਦੋ ਸਾਨੂੰ ਨਹੀਂ ਪਤਾ, ਔਰ ਇਹਦੇ 'ਚ ਇੱਕ ਥੋੜ੍ਹਾ ਜਿਹਾ ਉਹ ਲਾਈਏ ਵਾਕਈ ਯਾਰ, ਅਸੀਂ ਧੀ ਬਾਰੇ ਤਾਂ ਸੋਚਦੇ ਨਹੀਂ ਗੇ ਅਤੇ ਨੌਕਰ ਬਾਰੇ ਸੋਚਦੇ ਹਾਂ। ਥੈਂਕ ਯੂ ਭਾਅ ਜੀ, ਥੈਂਕ ਯੂ, ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਫਿਲਮ ਵੇਖ ਕੇ ਆਇਆ ਐਨੀ ਹਾਓ ਮਿੱਟੀ ਪਾਓ, ਸੋ ਮੈਮ ਫਿਲਮ ਵੇਖ ਕੇ ਆਇਆ, ਬਹੁਤ ਸੋਹਣਾ ਤੁਹਾਡਾ ਕਰੈਕਟਰ, ਤੁਹਾਡੀ ਮੈਂ ਫੀਲਿੰਗ ਜਾਣਨਾ ਚਾਹੁੰਦਾ ਕਿ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਫਿਲਮ ਦੇਖਣ ਤੋਂ? ਮੇਰਾ ਇੱਥੋਂ ਮੂੰਹ ਦੁਖਣ ਲੱਗ ਗਿਆ, ਬੋਲ ਬੋਲ ਕੇ ਹੱਸ ਹੱਸ ਕੇ ਮੈਂ ਹੁਣ ਮੈਂ ਤਾਂ ਇਹ ਹੋਇਆ ਪਿਆ, ਕੱਲ੍ਹ ਆ ਕੇ ਮੈਂ ਫਟਾਫਟ ਪਹਿਲਾਂ ਫਿਲਮ ਦੇਖਣੀ ਹੈ ਆਪਣੀ ਫੈਮਿਲੀ ਦੇ ਨਾਲ। ਸੋ ਕਿਉਂ, ਉਹਦੇ ਵਿੱਚ ਕੀ ਹੈ ਕਿ ਜਿੱਦਾਂ ਇੰਨੀਆਂ ਤਾੜੀਆਂ, ਇੰਨੀ ਹੂਟਿੰਗ ਹਰ ਡਾਇਲੈਕਟ 'ਤੇ ਹੋ ਰਹੀ ਸੀ, ਤਾਂ ਡਾਇਲੈਕ ਮਿਸ ਹੁੰਦੇ ਸੀ, ਤਾਂ ਡਾਇਲੈਕ ਸੁਣਨ ਲਈ 3 ਵਾਰੀ ਤਾਂ ਫਿਲਮ ਦੇਖਣੀ ਪਊਗੀ ਨਾ। ਜੋ ਤੁਸੀਂ ਫਿਲਮ ਕੀਤੀ ਆ, ਤੁਸੀਂ ਤਾਂ ਉਹ ਚੀਜ਼ ਹੰਢਾਈ ਆ, ਸਾਡਾ ਕਿੰਨਾ ਕੀ ਹਾਲ ਹੋਊਗਾ ਫਿਲਮ ਦੇਖਣ ਤੋਂ ਬਾਅਦ? ਅਸੀਂ ਤਾਂ ਪਹਿਲੀ ਵਾਰ, ਪਹਿਲਾਂ ਤਾਂ ਮੈਨੂੰ ਇਹ ਦੱਸੋ ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ? ਬਹੁਤ ਪਿਆਰੀ ਫਿਲਮ ਆ, ਔਰ ਅਸੀਂ ਨਾ ਫਿਲਮ ਦੇ ਵਿੱਚ ਕਹਿ ਨਹੀਂ ਸਕਦੇ ਕਿ ਬਹੁਤ ਪਿਆਰਾ ਮੈਸੇਜ ਦਿੱਤਾ ਗਿਆ, ਵੱਡੀ ਗੱਲ ਰੰਗ ਮੰਚ ਨੂੰ ਲੈ ਕੇ ਵੀ, ਅਤੇ ਜੋ ਡਾਇਲੋਗ ਆਉਂਦਾ ਕਿ ਕੁੜੀਆਂ ਨੂੰ ਲੈ ਕੇ ਵੀ, ਮੈਨੂੰ ਤਾਂ ਸੱਚੀ ਦੱਸਾਂ ਉਹ ਚੀਜ਼ਾਂ ਨੇ ਬੜਾ ਪ੍ਰਭਾਵਿਤ ਕੀਤਾ। ਬਿਲਕੁਲ ਜੀ, ਦੇਖੋ ਇਹ ਜਸ ਗਰੇਵਾਲ ਜੀ ਦੀ ਇੱਕ ਕਮਾਲ ਹੈ ਕਿ ਇੱਕ ਬੜਾ ਹੀ ਪਿਆਰਾ ਮੈਸੇਜ ਜਿਹੜਾ ਸੰਜੀਦਗੀ ਦਾ, ਜਿਹਦੇ ਲਈ ਐਵੇਂ ਹੀ ਬੰਦਾ ਸੋਚਦਾ ਕਿ ਕਲਾਕਾਰ ਇੱਕ ਆਪਣੀ ਕਲਾ ਦੇ ਨਾਲ ਕੀ ਕੀ ਕਰਦਾ, ਲੇਕਿਨ ਉਹਦੇ ਲਈ ਇੱਕ ਛੋਟਾ ਜਿਹਾ ਸ਼ਬਦ ਉਸੇ ਟਾਈਮ ਇਸਤੇਮਾਲ ਹੋ ਜਾਂਦਾ ਜੇ ਉਹ
ਘਰਦਿਆਂ ਦੇ ਲਈ ਵੀ ਜਾਂ ਉਹਦਾ ਰਿਸ਼ਤਾ ਕਦੇ ਪੱਕਾ ਹੁੰਦਾ ਉਦੋਂ ਵੀ ਤਾਂ ਹਰ ਬੰਦੇ ਦਾ ਇੱਕੋ ਹੀ ਸਵਾਲ ਹੁੰਦਾ ਸੀ ਉਹ ਸਭ ਠੀਕ ਹੈ ਪਰ ਕਰਦਾ ਕੀ ਹੈ ਪਰ ਉਹ ਕਰਦਾ ਕੀ ਹੈ ਤਾਂ ਫਿਰ ਦੇਖ ਕੇ ਆਰਟਿਸਟ ਦੇ ਦਿਲ 'ਤੇ ਹੈ ਨਾ ਕਿੰਨਾ ਕੁ ਹੁੰਦਾ ਜਾਂ ਘਰਦੇ ਹੀ ਕਈ ਵਾਰੀ ਕਹਿੰਦੇ ਸੀ ਵੀ ਕੁਛ ਕਰ ਲਿਆ ਕਰ ਸਾਰਾ ਦਿਨ ਵਿਹਲਾ ਫਿਰਦਾ ਆਹ ਤੈਨੂੰ ਨਾਟਕਾਂ ਨੂਟਕਾਂ ਨੇ ਰੋਟੀ ਨਹੀਂ ਦੇਣੀ ਇੱਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਸੀਗੀਆਂ ਰੰਗਮੰਚ ਨੂੰ ਲੈ ਕੇ ਤੁਹਾਨੂੰ ਕਈ ਚੀਜ਼ਾਂ ਕਦੇ ਸਾਹਮਣਾ ਕਰਨਾ ਪਿਆ ਥੀਏਟਰ ਨਾਲ ਜੁੜੇ ਹੋਏ ਸੀ ਤੁਸੀਂ ਦੇਖੋ ਜਦੋਂ ਮੈਂ ਆਈ ਹਾਂ ਸਾਡੇ ਟਾਈਮ ਦੇ ਵਿੱਚ ਇੱਦਾਂ ਸੀਗਾ ਕਿ ਸਾਰੇ ਪਿਆਰ ਕਰਨ ਲੱਗ ਗਏ ਸੀ ਤਾਂ ਉਸ ਟਾਈਮ ਦੇ ਉੱਤੇ ਉਹ ਸਮਾਂ ਹੋਰ ਸੀ ਉਸ ਟਾਈਮ ਸਾਨੂੰ ਦੇਖ ਕੇ ਕਿਉਂਕਿ ਅਸੀਂ ਰੇਡੀਓ ਦੇ ਮਾਧਿਅਮ ਰਾਹੀਂ ਟੀ ਵੀ ਦੇ ਮਾਧਿਅਮ ਰਾਹੀਂ ਤਾਂ ਦੇਖ ਕੇ ਇੱਕ ਪਰਦੇ ਦੇ ਉੱਤੇ ਖੁਸ਼ੀ ਹੁੰਦੀ ਸੀ ਸਾਰਿਆਂ ਨੂੰ ਤਾਂ ਲੱਗਦਾ ਸੀ ਬਹੁਤ ਵਧੀਆ ਹੈ ਨਾ ਤਾਂ ਉਹ ਰੰਗਮੰਚ ਦਾ ਜਿਹੜਾ ਟਾਈਮ ਸੀ ਨਾ ਹੁਣ ਉਹ ਬਦਲ ਚੁੱਕਿਆ ਉਸ ਟਾਈਮ ਜਦੋਂ ਗਿਣੇ ਚੁਣੇ ਥੋੜ੍ਹੇ ਆਰਟਿਸਟ ਹੁੰਦੇ ਸੀ ਅਤੇ ਜਦੋਂ ਘਰਦਿਆਂ ਦੇ ਵਿੱਚ ਇੱਕ ਇੱਕ ਕਿਸੇ ਦਾ ਬੱਚਾ ਹੈ ਜਾਂ ਮੁੰਡਾ ਅੱਲਾ ਕਹਿੰਦਾ ਸੀ ਵੀ ਤੂੰ ਕੁਛ ਕਮਾ ਕਮਾਈ ਦਾ ਸਾਧਨ ਬਣ ਤੈਨੂੰ ਪਾਲ ਲਿਆ ਪੋਸਿਆ ਐਡਾ ਵੱਡਾ ਕੀਤਾ ਨੌਕਰੀ ਕਰ ਘਰੇ ਕੋਈ ਚਾਰ ਪੈਸੇ ਆਉਣ ਕਿਉਂਕਿ ਰੰਗਮੰਚ ਤੋਂ ਇੰਨੀ ਕਮਾਈ ਤਾਂ ਹੈ ਨਹੀਂ ਸੀ ਤਾਂ ਉਸ ਟਾਈਮ ਦੇ ਇਹ ਕਲਾਕਾਰਾਂ ਦੀ ਹੈ ਕਿ ਵੀ ਉਹ ਕਲਾਕਾਰ ਨੇ ਅਤੇ ਕਿੰਨੇ ਰੂਪ ਧਾਰ ਸਕਦੇ ਨੇ ਅਤੇ ਉਹਨਾਂ ਦੇ ਵਿੱਚ ਕਲਾ ਇਹ ਕਲਾ ਦਿਖਾਈ ਹੈ ਕਰਮਜੀਤ ਦੇ ਕਰੈਕਟਰਾਂ ਦੇ ਵਿੱਚ ਇੱਕ ਕਲਾ ਦਿਖਾਈ ਹੈ ਕਿ ਕਲਾਕਾਰ ਚਾਹੇ ਤਾਂ ਉਹ ਕੀ ਨਹੀਂ ਕਰ ਸਕਦੇ ਕਮਾਲ ਦੋਸਤੋ ਫਿਲਮ ਦੇ ਪ੍ਰੀਮੀਅਰ ਸ਼ੋਅ ਤੇ ਮੌਜੂਦ ਹੈ ਐਨੀ ਹਾਓ ਮਿੱਟੀ ਪਾਓ ਤੇ ਸਾਡੇ ਨਾਲ ਫਿਲਮ ਦੇ ਪ੍ਰੋਡਿਊਸਰ ਸਾਹਿਬਾਨ ਮੌਜੂਦ ਨੇ ਜਰਨੈਲ ਭਾਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਚੜ੍ਹਦੀ ਕਲਾ ਬਹੁਤ ਵਧੀਆ ਬਹੁਤ ਤੁਹਾਨੂੰ ਵੇਖ ਕੇ ਅਸੀਂ ਚੜ੍ਹਦੀ ਕਲਾ 'ਚ ਹੋ ਜਾਂਦੇ ਹਾਂ ਸੱਚੀ ਗੱਲ ਕਹਾਂ ਕਈ ਬੰਦੇ ਨਾ ਔਰ ਇੱਦਾਂ ਦਾ ਹੁੰਦਾ ਜਿਹਨਾਂ ਨੂੰ ਵੇਖ ਕੇ ਵਾਈਬ ਇੱਦਾਂ ਦੀ ਮਿਲਦੀ ਆ ਵੀ ਨਹੀਂ ਯਾਰ ਤੁਹਾਨੂੰ ਵੇਖ ਕੇ ਅਸੀਂ ਵੀ ਚੜ੍ਹਦੀ ਕਲਾ 'ਚ ਹੋ ਜਾਂਦੇ ਤੁਸੀਂ ਆਪ ਬਹੁਤ ਪਿਆਰੇ ਬੰਦੇ ਹੋ ਅਤੇ ਇਸ ਕਰਕੇ ਤੁਹਾਨੂੰ ਸਾਰੇ ਚੰਗੇ ਲੱਗਦੇ ਔਰ ਕਿਉਂ ਜੀ ਫੀਲਿੰਗ ਆ ਕੀ ਆ ਜੈਨ ਦੇ ਵਿੱਚ ਫਿਲਮ ਵੇਖ ਕੇ ਆਇਆ ਆਪਾਂ ਐਨੀ ਹੋ ਮਿੱਟੀ ਪਾਓ ਸਾਰਿਆਂ ਨੇ ਇਹ ਗੱਲ ਕਹੀ ਕਹਿੰਦੇ ਸਾਡੇ ਨਾਲ ਜਵਾੜੇ ਦੁੱਖਣ ਲੱਗੇ ਪੈਣੇ ਹੱਸ ਹੱਸ ਕੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਦੇਖੋ ਇਹ ਥੀਏਟਰ ਦੇ ਕਲਾਕਾਰਾਂ ਦੀ ਫਿਲਮ ਹੈ ਅਤੇ ਕਲਾਕਾਰ ਪਰਫੋਰਮ ਜੇ ਵਧੀਆ ਕਰੂਗਾ ਤਾਂ ਆਡੀਅੰਸ ਦਾ ਬਾਊਂਸ ਬੈਕ ਆਉਣਾ ਹੀ ਹੈ ਸੋ ਮੈਨੂੰ ਲੱਗਦਾ ਅਸੀਂ ਕਾਮਯਾਬ ਹੋ ਗਏ ਹਾਂ ਜਿਹੜੀ ਅਸੀਂ ਚੱਲਦਾ ਸੀਗਾ ਜੈਨ ਦੇ ਵਿੱਚ ਐਜ ਏ ਪ੍ਰੋਡਿਊਸਰ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿਉਂਕਿ ਐਜ ਏ ਪ੍ਰੋਡਿਊਸਰ ਕਈ ਚੀਜ਼ਾਂ ਦਾ ਟੈਨਸ਼ਨ ਵੀ ਹੁੰਦੀ ਆ ਜੋ ਤੁਸੀਂ ਫਿਲਮ ਵੇਖ ਰਹੀ ਤਾਂ ਤੁਹਾਡੇ ਕੀ ਸੀਗਾ ਜੈਨ ਦੇ ਦੇਖੋ ਟੈਨਸ਼ਨ ਤਾਂ ਹੁੰਦੀ ਆ ਪ੍ਰੋਡਿਊਸਰ 6-7 ਕਰੋੜ ਰੁਪਈਆ 'ਚ ਲੱਗਾ ਫਿਲਮ ਦਾ ਅਤੇ ਉਹਦੀ ਰਿਕਵਰੀ ਦਾ ਪਲਾਨ ਉਹਨੂੰ ਪਲੇਸਮੈਂਟ ਕਰਨਾ ਆਡੀਅੰਸ ਨੂੰ ਪਸੰਦ ਆਉਂਦੀ ਹੈ ਕਿ ਨਹੀਂ ਕੋਈ ਪ੍ਰੋਪਾਗੈਂਡਾ ਨਾ ਸ਼ੁਰੂ ਹੋ ਜਾਵੇ ਇਹ ਸਾਰੀ ਚੀਜ਼ਾਂ ਦਿਮਾਗ 'ਚ ਘੁੰਮਦੀਆਂ ਰਹਿੰਦੀਆਂ ਨੇ ਬਟ ਅਸੀਂ ਖੁਸ਼ਕਿਸਮਤ ਆ ਕਿ ਜਿੰਨੇ ਵੀ ਲੋਕਾਂ ਨੇ ਵੀ ਫਿਲਮ ਵੇਖੀ ਉਹਨਾਂ ਨੇ ਐਪਰੀਸ਼ੀਏਟ ਹੀ ਕੀਤੀ ਫਿਲਮ ਹਾਂਜੀ ਕੱਲ੍ਹ ਵੇਖਦੇ ਕੀ ਆਡੀਅੰਸ ਦਾ ਰਿਸਪੋਂਸ ਰਹਿੰਦਾ ਜੀ ਨੇ ਨਾ ਆਪਾਂ ਇੱਥੇ ਗੈਸਟ ਬੁਲਾਇਆ ਸਾਰਿਆਂ ਦੇ ਰਿਵਿਊ ਲੈਤੇ ਆ ਬਹੁਤ ਪਿਆਰੇ ਰਿਵਿਊ ਔਰ ਹਰ ਬੰਦਾ ਕਹਿੰਦਾ ਵੀ ਯਾਰ ਇਹ ਫਿਲਮ ਅਸੀਂ ਮਤਲਬ ਇੱਦਾਂ ਦੀ ਫਿਲਮ ਨਹੀਂ ਅਸੀਂ ਵੇਖੀ ਔਰ ਇੱਦਾਂ ਦੀ ਕਮੇਡੀ ਨਹੀਂ ਵੇਖੀ ਕਿਉਂਕਿ ਇਹ ਪਰਿਵਾਰਕ ਕਮੇਡੀ ਆ ਜਿਹਨੂੰ ਅਸੀਂ ਆਪਦੀਆਂ ਬੱਚੀਆਂ ਨਾਲ ਆਪਦੀਆਂ ਮਾਵਾਂ ਨਾਲ ਭੈਣਾਂ ਨਾਲ ਵੇਖ ਸਕਦੇ ਹਾਂ ਔਰ ਇਕੱਲੀ ਕਮੇਡੀ ਨਹੀਂ ਕਹੂੰਗਾ ਮੈਂ ਬਹੁਤ ਚੰਗੇ ਮੈਸੇਜ ਮੈਂ ਪਹਿਲੀ ਵਾਰੀ ਵੇਖਿਆ ਕਿ ਇੰਨੇ ਜੀ ਬਿਲਕੁਲ ਜੀ ਬਿਲਕੁਲ ਜਸ ਦੀ ਹੈ ਨਾ ਕਹਾਣੀਆਂ ਹੀ ਵੈਸੇ ਬੜੀਆਂ ਸਾਫ਼ ਸੁਥਰੀਆਂ ਨੀਟ ਐਂਡ ਕਲੀਨ ਕਹਾਣੀਆਂ ਹੁੰਦੀਆਂ ਨੇ ਰੱਬ ਦਾ ਰੇਡੀਓ ਹੋ ਗਈ ਬੰਬੂ ਕਾਟ ਹੋ ਗਈ ਦਾਣਾ ਪਾਣੀ ਹੋ ਗਈ ਉਹ ਨੀਟ ਐਂਡ ਕਲੀਨ ਕਰਾ ਉਹ ਨੀਟ ਐਂਡ ਕਲੀਨ ਕਮੇਡੀ ਜਿਹੜੀ ਆ ਉਹਨੇ ਲਿਖੀ ਹੈ ਅਤੇ ਓਬਵੀਅਸਲੀ ਲੋਕ ਅੱਖਾਂ ਮੀਚ ਕੇ ਵੇਖਣ ਜਾ ਸਕਦੇ ਨੇ ਕਰਮਜੀਤ ਭਾਜੀ ਦਾ ਕਿਹੜਾ ਕਰੈਕਟਰ ਤੁਹਾਨੂੰ ਬੈਸਟ ਲੱਗਿਆ ਮੈਨੂੰ ਜੱਜ ਵਾਲਾ ਪੰਮੀ ਵਾਲਾ ਜੱਜ ਵਾਲਾ ਮੈਨੂੰ ਸਭ ਤੋਂ ਵਧੀਆ ਲੱਗਾ ਕਰੈਕਟਰ ਕਿਤੋਂ ਚੀਜ਼ ਹਟਾਈ ਸੀਗੀ ਜਦੋਂ ਤੁਸੀਂ ਭਾਜੀ ਹੋਰਾਂ ਨੂੰ ਸੱਚੀ ਪਛਾਣ 'ਚ ਆ ਗਏ ਸੀਗੇ ਜਦੋਂ ਉਹਨਾਂ ਨੇ ਉਹ ਪੰਮੀ ਦਾ ਕਰੈਕਟਰ ਕੀਤਾ ਪਹਿਲਾਂ ਲੁੱਕਸ ਟੈਸਟ ਹੋਈਆਂ ਸੀ ਨਾ ਉਹ ਤਾਂ ਮੈਨੂੰ ਪਤਾ ਹੀ ਸੀਗਾ ਬਟ ਉਹ ਮੈਨੂੰ ਉੱਥੇ ਹੀ ਕਮਾਲ ਲੱਗਣ ਲੱਗ ਗਿਆ ਸੀ ਉਹ ਇਹ ਫਿਲਮ ਤੋਂ ਬਾਅਦ ਤੁਸੀਂ ਵੇਖਿਓ ਮਤਲਬ ਕਰਮਜੀਤ ਭਾਈ ਦਾ ਆਹ ਕਰੈਕਟਰ ਜਿੱਦਾਂ ਮੰਜੇ ਮਿਸਤਰ 'ਚ ਹਲਵਾਈ ਦਾ ਕਰੈਕਟਰ ਸੀ ਨਾ ਉੱਦਾਂ ਨਿਕਲ ਕੇ ਆਉਣਾ ਕਰੈਕਟਰ ਦੇਖੋ ਭਾਜੀ ਗੱਲ ਕਰੀ ਥੈਂਕ ਯੂ ਸੋ ਫੈਲੀ ਦੋਸਤੋ ਇਹ ਸੀ ਫਿਲਮ ਐਨੀ ਹਾਓ ਮਿੱਟੀ ਪਾਓ ਦੇ ਫਿਲਮ ਦੀ ਅਸੀਂ ਪ੍ਰੀਮੀਅਰ ਸ਼ੋਅ 'ਤੇ ਮੌਜੂਦ ਸੀ ਬਹੁਤ ਕਮਾਲ ਦੀ ਫਿਲਮ ਬਣੀ ਆ ਟ੍ਰੇਲਰ ਅਸੀਂ ਵੇਖਿਆ ਟ੍ਰੇਲਰ ਵੇਖਣ ਤੋਂ ਬਾਅਦ ਇੰਨੀ ਐਕਸਾਈਟਮੈਂਟ ਸੀ ਇੰਨਾ ਚਾਅ ਸੀ ਕਿ ਅਸੀਂ ਇਸ ਫਿਲਮ ਨੂੰ ਸਿਨੇਮੇ 'ਚ ਜਾ ਕੇ ਵੇਖੀਏ ਅਤੇ ਸਟਾਰਕਾਸਟ ਨਾਲ ਗੱਲਬਾਤ ਕਰੀਏ ਉਹਨਾਂ ਦੀ ਐਕਸਾਈਟਮੈਂਟ ਜਾਣੀਏ ਫਿਲਮ ਆਪਾਂ ਵੇਖੀ ਸਟਾਰਕਾਸਟ ਨਾਲ ਗੱਲਾਂ ਬਾਤਾਂ ਕੀਤੀਆਂ ਔਰ ਬਹੁਤ ਕਮਾਲ ਦੀ ਫਿਲਮ ਆ ਹੱਸ ਹੱਸ ਕੇ ਅਸੀਂ ਕਹਿ ਸਕਦੇ ਹਾਂ ਕਿ ਇੰਨਾ ਕੁ ਫਿਲਮ ਸਾਨੂੰ ਹਸਾਉਂਦੀ ਆ ਇੰਨਾ ਕੁ ਫਿਲਮ ਦੇ ਵਿੱਚ ਚੰਗੇ ਮੈਸੇਜ ਨੇ ਚੰਗੇ ਬਹੁਤ ਚੰਗੀ ਸਟੋਰੀ ਨੂੰ ਡਿਲੀਵਰ ਕਰ ਰਹੀ ਆ ਇੱਕ ਚੰਗੀ ਕਹਾਣੀ ਨੂੰ ਡਿਲੀਵਰ ਕਰ ਰਹੀ ਆ ਤੁਸੀਂ ਕਹੋਗੇ ਕਿ ਫਿਲਮ ਬਹੁਤ ਕਮਾਲ ਦੀ ਬਣੀ ਆ ਤੁਸੀਂ ਨਹੀਂ ਰੋਕ ਪਾਓਗੇ ਇਸ ਫਿਲਮ ਨੂੰ 5 ਤੋਂ 5 ਸਟਾਰ ਦੇਣ ਤੋਂ ਨਹੀਂ ਰੋਕ ਪਾਓਗੇ ਬਹੁਤ ਕਮਾਲ ਦੀ ਫਿਲਮ ਬਣੇਗੀ ਆ ਐਨੀ ਹਾਓ ਮਿੱਟੀ ਪਾਓ ਤੁਸੀਂ ਵੀ ਆਪਣੇ ਨਜ਼ਦੀਕੀ ਸਿਨੇਮਾ ਘਰਾਂ 'ਚ ਜਾਓ ਅਤੇ ਇਸ ਫਿਲਮ ਨੂੰ ਵੇਖੋ ਅਤੇ ਆਪਣੇ ਰਿਵਿਊ ਦਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ